స్వర్గోస్ పురుషి ఇప్పుడు ఉండాలన్నమాట. శ్లోకం నహమద్ హోవన సల్లి అలా రసూల్ హల్ కరే అమ్మా బాద్ ఫఔజు బిల్లాహి మినష్ షైతానిర్ రజీమ్ بسم الله الرحمن الرحيم رب اشرح لي صدري ويسر لي امري واحلل عقدة من لساني يفقهوا قولي آمنت بالله صدق الله العلي العظيم وصدق رسوله النبي الكريم ونحن على ذلك من الشاهدين والشاكرين والحمد لله رب العالمين. ਯੇ ਨਾ ਸੋਚੋ ਕਹਿਣੇ ਵਾਲਾ ਕੌਣ ਹੈ ਕਿਆ ਨਾਮ ਹੈ ਯੇ ਸੋਚੋ ਕਿਆ ਕਹਿ ਰਹਾ ਹੈ ਕਿਸ ਕਾ ਕਲਾਮ ਹੈ ਨੇਕਾਂ ਤਾਈਂ ਆਵਾਜ਼ ਸੁਣਾਵਾਂ ਤੇ ਕੀ ਔਕਾਤ ਮੇਰੀ ਚਿੜੀਆਂ ਕੋਲੋਂ ਤੂੰ ਬਾਜ਼ ਮਰਾਵੇਂ ਇਹ ਕੁਦਰਤ ਮੌਲਾ ਤੇਰੀ ਕੀ ਨਸੀਹਤ ਕਰਾਂ ਮੈਂ ਕਿਸੇ ਨੂੰ ਮੇਰੇ ਆਪਣੇ ਐਬ ਹਜ਼ਾਰਾਂ ਕੰਬਲੀ ਵਾਲੇ ਆਏ ਕਾਜ ਲਵੇਂ ਪਰਦੇ ਤੇਰੇ ਲੱਗਦਿਆਂ ਦਾ ਹੁਬਦਾਰਾਂ ਨਾ ਵੇਖ ਪਰਾਈਆਂ ਚੋਪੜੀਆਂ ਤੇ ਨਾ ਤਰਸਾਏ ਜੀ ਜਦੋਂ ਤੂੰ ਅੱਖੀਆਂ ਮੀਟ ਗਿਆ ਦਸ ਬੰਦਿਆ ਤੇਰਾ ਕੀ ਹਰ ਚੀਜ਼ ਕਦਰ ਉਦੋਂ ਪਾਉਂਦੀ ਏ ਜਦੋਂ ਨਿਕਲ ਹੱਥਾਂ ਵਿੱਚੋਂ ਜਾਂਦੀ ਏ ਤੇਰੀ ਉਮਰ ਉਹ ਘਟਦੀ ਜਾਂਦੀ ਏ ਨੇਕੀ ਕਮਾਇਆ ਅੱਜ ਵਕਤ ਪਾ ਕੇ ਔਜ਼ਾਦ ਜਿਸ ਨੇ ਬਗੈਰ ਥੰਮਾਂ ਦੇ ਆਸਮਾਨ ਨੂੰ ਛੱਤ ਬਣਾਇਆ ਪਾ ਕੇ ਔਜ਼ਾਦ ਜਿਸ ਪਾਣੀ ਦੇ ਉੱਤੇ ਮਿੱਟੀ ਦਾ ਵਿਛਾਉਣਾ ਵਿਛਾਇਆ ਬਜ਼ੁਰਗ ਫਰਮਾਉਂਦੇ ਨੇ ਉਤਨਾ ਖਾਓ ਜਿਤਨਾ ਹਜ਼ਮ ਹੋ ਜਾਵੇ ਉਤਨਾ ਪੜ੍ਹੋ ਜਿਸ ਪਰ ਅਮਲ ਹੋ ਜਾਵੇ ਉਤਨਾ ਸੁਣਾਓ ਜਿਤਨਾ ਕੋਈ ਸ਼ੌਕ ਸੇ ਸੁਣੋ ਜ਼ਰੂਰੀ ਨਹੀਂ ਕਿ ਹਰ ਬੰਦੇ ਬੁੱਢਿਆਂ ਹੋ ਕੇ ਮਰਨਾ ਜ਼ਰੂਰੀ ਨਹੀਂ ਕਿ ਹਰ ਬੰਦੇ ਬਿਮਾਰ ਹੋ ਕੇ ਮਰਨਾ ਇੱਕ ਵਕਤ ਮੁਕਰਰ ਦੋਸਤੋ ਜਦੋਂ ਆ ਜਾਣ ਬੰਦੇ ਨੂੰ ਜਾਣਾ ਪਾਉਣ ਆਤੇ ਹੋਏ ਅਜ਼ਾਂ ਹੋਏ ਜਾਤੇ ਹੋਏ ਨਮਾਜ਼ ਇਤਨੇ ਕਲੀਲ ਵਕਤ ਮੈਂ ਆਏ ਵੀ ਔਰ ਚਲੇ ਗਏ ਜਦੋਂ ਅਜ਼ਾਨ ਵੀ ਹੋ ਜਾਵੇ ਤਕਬੀਰ ਵੀ ਹੋ ਜਾਵੇ ਫਿਰ ਜਮਾਤ ਵਿੱਚ ਕਿਤਨਾ ਕੁ ਟਾਈਮ ਹੁੰਦਾ ਜ਼ਿਆਦਾ ਤੋਂ ਜ਼ਿਆਦਾ ਇਮਾਮ 17 ਸਿੱਧੀਆਂ ਕਰਾ ਸਕਦਾ ਸਾਡੇ ਸਾਰਿਆਂ ਦੇ ਕੰਨਾਂ ਵਿੱਚ ਅਜ਼ਾਨ ਹੋ ਗਈ ਹੋਈ ਤਕਬੀਰ ਹੋ ਗਈ ਹੋਈ
जमात अजे नहीं हुई। एक दिन ऐलान हो जाएगा जनाजे का, लेकिन अजान ते तकबीर नहीं पढ़ी जाएगी। ओ पढ़ी जा चुकी है। आज जिंदगी का राज है, जो करना है कर लो आज है, कल मर गयो मोहताज है, नेकी कमा आज वक्त है। इस थोड़ी जी जिंदगी विच कई बारां कितनी बारां साड़ी जिंदगी विच रोजे आए, शबे बरात आए, जुमे आए, जलसे आए, सब तो बढ़ कर कई जनाजे भी असां पढ़े। कदे कोई दिल ते असर होया? हाँ वाकई, अगर जानवर जावे डग्गा जनाजे विच खड़ा हो जावे, मज खत्म ते चली जावे, उन्हों की असर होता? आदमीयत लहमो शहमो पोस्त नेस्त, आदमीयत जो जरजाए दोस्त नेस्त, चमड़े चर्बी ते गोशत का ना आदमी नहीं होता। आदमी वो होता जेड़ा अपनी जिंदगी अपने मालक दे हुक्म ते गुजारे। अल्लाह दी जात फरमांदे ने, ऐ ईमान वालो, मैं थोड़े ते रोजे फर्ज किए ने इस वास्ते नहीं कि तुसी भुखे ते प्यासे रहो, इस वास्ते किए ने कि तुसी मुतकी ते परहेजगार बन जाओ, गुनाह छड़ दे। रोजे रखण दे नाल गुनाह दा छड़ना जरूरी। अज वेख लो ना, रोजे अज नहीं आए, अल्लाह खैर खरीयत रखे थोड़िया दिनों नूं आ जाने। अज अपनी जिंदगी वेख केड़ा केड़ा काम है जेड़ा तू नहीं करता पे। जे रोजियां विच भी इंज ही रहो फिर रोजियां तेनों असर तो को ना कीता। की छड़ेगा रोजियां? रोटी ते पानी, ये हराम। सिर्फ रोटी ते पानी छड़ के रोजेदार बन जाना। आज झूठ जायज़ है, आज दुध च पानी जायज़ है, आज किसी का हक खाना जायज़ है, फिर रोजियां विच भी तू करता रहे तो सिर्फ रोटी छड़ दिती ते पानी छड़ दिता। वुजू करन लगे ना, इन्हूं शुभा पै जावे कि मेरे हलक च पानी जा रहा है तो कितनिया थुकां सड़दा। पानी का इतना परहेज करना है कि झूठ बोलन का परहेज ही नहीं करना। बुजुर्ग फरमाते ने कि जदों खुदावंद करीम ने नफ्स नूं पैदा किया तो इनू पुछया, सारी दुनिया नूं फरमाया, सारी मखलूक नूं फरमाया, क्या मैं तुम्हारा रब नहीं? सारी दुनिया ने आख्या, सारी मखलूक ने आख्या भला, लेकिन इन्हें आख्या आना आना व आंता आंता, मैं ते तू तू तू, मेरा रब कोई नहीं। अल्लाह की जात ने इसनों अग विसरिया, हजार साल अग विसरिया, हजार साल तो बाद खुदा ने कढ़िया ते फिर पूछया कि मैं तेरा रब हाँ कि नहीं? इस फिर आख्या तो कोई नहीं। फिर खुदावंद करीम ने इसनों सर्दी का अजाब दिता, हजार साल वो दिता, फिर कटिया ऐ समझो फ्रिज च ला छे, बाहर निकल के फिर आंदा तू मेरा रब कोई नहीं। फिर खुदावंद करीम ने इनू भुख ते प्यास का सजा दिती। फिर खुदा पूछया क्या मैं तेरा रब हाँ कि नहीं? उदों हौली जिहा आंदा भला हाँ तू मेरा रब है। अल्लाह दी ज़ात ने फरमाया है मेरा महबूब, तेरी उम्मत ते मैं रोजे फर्ज किए ने, एक दुश्मन मैं इन्हां दा कैद कर छड़िया, दूसरा दुश्मन कमजोर कर छड़ांगा जे पूरे तरीके ना रोजे रखणगे, नेकियां दा अजर वधा देवांगा। एक नेकी दा अजर 700 या 700 तो भी ज़्यादा कर देवांगा, दोजख सारे बंद कर देवांगा, जनता दे बूहे खोल देवांगा। जेड़ा इस महीने च भी ना बख्शा गया फिर वह हलाक हो गया। इस महीने विच की काम करने, इन आंदे ने तैयारी,
ਤਿਆਰੀ ਕਰ ਲਓ ਵੀ ਰੋਜ਼ਿਆਂ ਦੀ ਤਿਆਰੀ ਇਹ ਕਰਨੀ ਹੈ, ਸਿਗਰਟਾਂ ਛੱਡ ਦੇਣੀਆਂ। ਸਾਰਾ ਦਿਨ ਜੋ ਨਹੁੰ ਪੀਂਦਾ ਅਤੇ ਸ਼ਾਮ ਨਾ ਪੀਵੇਂ ਤਾਂ ਮਰ ਜਾਵੇਂ। ਇੱਕ ਬਜ਼ੁਰਗ ਆ, ਉਹਨੇ ਰੋਜ਼ਾ ਰੱਖਿਆ ਅਤੇ ਸਵੇਰੇ ਸਵੇਰੇ ਉਹਨੂੰ ਨਫਸ ਆਖਣ ਲੱਗ ਪਿਆ ਕਿ ਅੱਜ ਮੈਨੂੰ ਨਾ ਸਿਰਕੇ ਵਾਲੇ ਸਿਕਰ 'ਚ ਵੀ ਪਿਲਾਉਣੇ। ਇਹਨੇ ਆਖਿਆ ਵੀ ਤਾਂ ਪਿਲਾਵਾਂਗਾ ਤਾਂ ਜੇ ਤੂੰ ਸਾਰਾ ਮਾਹ ਰਮਜ਼ਾਨ ਰਾਤ ਨੂੰ ਹੀ ਕੁਰਾਨ ਖਤਮ ਕਰੇ, ਈਦ ਵਾਲੇ ਦਿਨ ਤੈਨੂੰ ਸਿਕੰਜ ਵੀ ਪਿਲਾਵਾਂ। ਨਫਸ ਨੂੰ ਪਤਾ ਵੀ ਇਸ ਮੰਨਣੀ ਕੋਈ ਨਹੀਂ, ਇਹ ਤੇਰਾ ਮੇਰਾ ਨਫਸ ਨਹੀਂ ਆ ਕਿ ਕੰਨ ਤੂੰ ਪਕੜ ਕੇ ਆਖਣਾ ਜੋ ਮਰਜ਼ੀ ਕਰਾ ਲਓ। ਉਹਨੂੰ ਪਤਾ ਇਸ ਆਕੜ ਜਾਣਾ, ਮੁਆਹਦਾ ਹੋ ਗਿਆ। ਹਰ ਰਾਤ ਕੁਰਾਨ ਪੜਿਆ ਕਰੇ, ਜਿਵੇਂ ਜਿਵੇਂ ਈਦ ਨੇੜੇ ਆਉਂਦੀ ਜਾਵੇ ਉਹ ਬੜਾ ਰਾਜ਼ੀ ਨਫਸ ਕਿ ਈਦ ਵਾਲੇ ਦਿਨ ਮੈਂ ਸਿਰਕੇ ਦੀ ਸਿਕੰਜਵੀ ਪੀਣੀ। ਜਿਹੜੇ ਦਿਨ ਈਦ ਹੋਈ ਅਤੇ ਇਹ ਵਿੱਚੋਂ ਵਿੱਚੋਂ ਇਹਨੂੰ ਇਹ ਹੁੱਜਾ ਮਾਰੇ ਕਿ ਬਈ ਹੁਣ ਅੱਜ ਸਿਕੰਜੀ ਪਿਲਾ ਦੇ, ਸਿਕੰਜਵੀ ਪਿਲਾ ਦੇ। ਇਸ ਬਜ਼ੁਰਗ ਨੇ ਫਰਮਾਇਆ ਕਿ ਤੂੰ ਹੇ ਕੁਰਾਨ ਪੜ੍ਹਨਾ ਰਾਤ ਦਾ ਰੋਜ਼, ਅਤੇ ਪਹਿਲੀ ਰਾਤ ਤੂੰ ਕੁਰਾਨ ਪੜ੍ਹਿਆ ਕੋਈ ਨਾ, ਹੇਕੋ ਹੇਕ ਅੱਜ ਦਾ ਇਹ ਦੋਵੇਂ ਕੁਰਾਨ ਪੜ੍ਹੇ ਤਾਂ ਸਿਕੰਜ ਵੀ ਪਿਲਾਵਾਂਗੇ। ਫਿਰ ਇਹਨੇ ਦੋਵੇਂ ਪੜ੍ਹੇ, ਹੁਣ ਸਵੇਰੇ ਆਉਂਦਾ ਹੁਣ ਤਾਂ ਪਿਲਾ। ਬਜ਼ੁਰਗ ਗੋ ਆਖਦਾ ਜੇ ਪੂਰਾ ਮਹੀਨਾ ਨੂੰ ਪੀਤੀ ਤਾਂ ਮਰ ਗਿਆ ਕੋਈ ਜਾਂ ਕੋਈ ਸਿਕੰਜ ਵੀ ਨਹੀਂ। ਅੱਲਾ ਦੀ ਤਰਫੋਂ ਆਵਾਜ਼ ਆਈ, ਐ ਮੇਰਾ ਬੰਦਾ ਹੁਣ ਆਪਣਾ ਵਾਅਦਾ ਪੂਰਾ ਕਰ, ਹੁਣ ਇਹ ਤੇਰੀ ਮੁਖਾਲਫਤ ਨਹੀਂ ਕਰੇਗਾ, ਵਾਅਦਾ ਪੂਰਾ ਕਰ। ਜੇ ਸਾਰਾ ਦਿਨ ਤੂੰ ਸਿਗਰਟ ਨਹੀਂ ਪੀਂਦਾ ਅਤੇ ਸ਼ਾਮ ਇਹ ਤੈਨੂੰ ਆਖੇ ਅਤੇ ਕਦੇ ਤਾਂ ਤੂੰ ਵੀ ਇਹਨੂੰ ਆਖ ਛੱਡ ਵੀ ਸ਼ਾਹ ਸਾਰਾ ਦਿਨ ਨੂੰ ਪੀਤਾ ਤਾਂ ਕੋਈ ਮਰ ਗਿਆ ਜਾਂ ਕੋਈ ਸਿਗਰਟ ਨਹੀਂ, ਉਹ ਜਿੱਤਣ 'ਤੇ ਤੈਨੂੰ ਆਵਾਜ਼ ਨਾ ਆਵੇ ਇਹਨੂੰ ਸਿਗਰਟ ਨਾ ਦੇ। ਹਰ ਚੀਜ਼ ਕਦਰ ਉਦੋਂ ਪਾਉਂਦੀ ਹੈ ਜਦੋਂ ਨਿਕਲ ਹੱਥਾਂ ਵਿੱਚੋਂ ਜਾਂਦਾ। ਸਿਗਰਟਾਂ ਤੋਂ ਛੱਡਣਾ ਚਾਹਵੇ ਤਾਂ ਛੱਡ ਸਕਣਾ, ਉਂਝ ਤੇਰੀ ਮਰਜ਼ੀ। ਬਦਾਮ ਸਸਤੇ ਨੇ, ਦੁੱਧ ਸਸਤਾ ਹੈ, ਜਦੋਂ ਕਬਰਾਂ ਦੇ ਵਿੱਚ ਜਾਸੇ ਤੋਂ ਪਿਆ ਰੋਸੇ ਅਤੇ ਗਮ ਖਾਸੇ ਤੋਂ ਇਹਨਾਂ ਵੇਲਿਆਂ 'ਤੇ ਪਛਤਾਸੇ ਤੋਂ ਨੇਕੀ ਕਮਾ ਅੱਜ ਵਕਤ ਹੈ। ਦੂਸਰੀ ਤਿਆਰੀ ਇਹ ਕਰਨੀ, ਆਪਣੀ ਬਿਰਾਦਰੀ ਦੇ ਵਿੱਚ ਕੋਈ ਗਰੀਬ ਵੇਖੋ, ਕੋਈ ਯਤੀਮ ਵੇਖੋ, ਉਹਨੂੰ ਕੱਪੜੇ ਲੈ ਕੇ ਦਿਓ, ਉਹਨਾਂ ਦੇ ਘਰ ਖਰਚਾ ਭੇਜੋ। ਜੇ ਖੁਦਾ ਤੋਫੀਕ ਦਿੱਤੀ ਹੈ ਆਉਂਦਿਆਂ ਰੋਜ਼ਿਆਂ ਵਿੱਚ ਜੇ ਤੂੰ ਨਹੀਂ ਹੋਵੇਂਗਾ ਤਾਂ ਉਹ ਸਹਿਰੀ ਦੇ ਟਾਈਮ ਰੋਂਦੇ ਹੋਣਗੇ ਕਿ ਫਲਾਣੇ ਬੰਦੇ ਸਾਨੂੰ ਕੱਪੜੇ ਲੈ ਕੇ ਦਿੱਤੇ ਆ। ਉਹਨਾਂ ਦਾ ਰੋਣਾ ਤੇਰੇ ਸਾਰੇ ਗੁਨਾਹ ਮਾਫ਼ ਕਰ ਦੇਵੇਗਾ। ਜੇ ਹੋਰ ਨਹੀਂ ਤਾਂ ਕੰਮ ਅਜ਼ ਕੰਮ ਜਿਹੜਾ ਛਿਤਰਾਨਾ ਹੈ ਉਹ ਤਾਂ ਇਸਾਨ ਕੋਈ ਨਹੀਂ ਤੁਹਾਡਾ, ਉਹ ਤਾਂ ਗਰੀਬਾਂ ਦਾ ਹੱਕ ਹੈ। ਲੇਕਿਨ ਅਸਾਂ ਇੰਝ ਹੀ ਸੁਣਿਆ ਆਇਆ ਕਿ ਈਦ ਵਾਲੇ ਦਿਨ ਦੇਣਾ। ਈਦ ਵਾਲੇ ਦਿਨ ਉਹ ਕੱਪੜੇ ਕਿੱਥੋਂ ਲਵਣਗੇ? ਈਦ ਵਾਲੇ ਦਿਨ ਉਹ ਸਿਲਾਈ ਕਿੱਥੋਂ ਕਰਾਵੇਗਾ? ਪਹਿਲਿਆਂ ਰੋਜ਼ਿਆਂ ਵਿੱਚ ਇਬਤਦਾ ਵਿੱਚ ਖੁਦਾਵੰਦ ਕਰੀਮ ਤੋਫੀਕ ਦੇਵੇ ਅਤੇ ਘਰ ਜਾ ਕੇ ਅਤੇ ਉਹਨੂੰ ਦੇ ਫਿਲਰਾਂ ਨੂੰ ਅਗਰ ਜ਼ਿਆਦਾ ਸਖਾਵਤ ਕਰ ਸਕਣ, ਇੱਕ ਰੁਪਈਆ ਦੇਵੇਗਾ ਨਾ ਤਾਂ 700 ਜਾਂ 700 ਤੋਂ ਜ਼ਿਆਦਾ ਉਹਦਾ ਸਵਾਬ ਲਿਖਿਆ ਜਾਵੇਗਾ। ਤਾਂ ਰੋਜ਼ਿਆਂ ਵਿੱਚ ਕੰਮ ਅਜ਼ ਕੰਮ, ਜਦੋਂ ਨਫਸ ਵੀ ਕਮਜ਼ੋਰ ਹੋ ਗਿਆ ਹੈ, ਸ਼ੈਤਾਨ ਵੀ ਕੈਦ ਹੋ ਗਿਆ ਹੈ, ਅਤੇ ਹੁਣ ਤੇਰੇ ਕੋਲ ਗੁਨਾਹ ਕੌਣ ਕਰਾਉਂਦਾ? ਇੱਕ ਬਜ਼ੁਰਗ ਗੁਜ਼ਰਿਆ ਅਤੇ ਸ਼ੈਤਾਨ ਸੁੱਤਾ ਪਿਆ, ਕੱਪੜਾ ਤਾਣ ਕੇ ਸੁੱਤਾ ਪਿਆ। ਬਜ਼ੁਰਗ ਨੇ ਪਛਾਣ ਲਿਆ, ਬਜ਼ੁਰਗ ਨੇ ਫਰਮਾਇਆ ਉਹ ਤੂੰ ਸੁੱਤਾ ਪਿਆ, ਤੇਰਾ ਤਾਂ ਕੰਮ ਆ ਲੋਕਾਂ ਨੂੰ ਗੁੰਮਰਾਹ ਕਰਨਾ ਹੈ ਅਤੇ ਤੂੰ ਤਾਣ ਕੇ ਸੁੱਤਾ ਪਿਆ। ਉਹ ਸ਼ੈਤਾਨ ਨੇ ਆਖਿਆ ਹੁਣ ਮੈਨੂੰ ਲੋੜ ਹੀ ਕੋਈ ਨਹੀਂ ਜਾਵਣ ਦੀ, ਬੰਦੇ ਆਪ ਹੀ ਸ਼ੈਤਾਨ ਬਣ ਗਿਆ। ਉਸ ਕਹਿੰਦੇ ਤੂੰ ਸ਼ੈਤਾਨੀ ਕਰਨਾ ਤਾਂ ਹੁੰਦੀ ਹੈ,
ਉਹ ਸ਼ੈਤਾਨ ਨੇ ਬਜ਼ੁਰਗ ਨੂੰ ਨਾਲ ਲੈ ਲਿਆ। ਉਸ ਆਖਿਆ ਉਹ ਕਿਸੇ ਹੋਟਲ 'ਤੇ ਲੈ ਗਿਆ, ਉੱਥੋਂ ਉਹ ਕੜਾਹੀ ਦੇ ਵਿੱਚੋਂ ਨਾ ਮਲਾਈ ਲੈ ਕੇ ਅਤੇ ਦੀਵਾਰ ਦੇ ਨਾਲ ਮਲ ਛੱਡੀ। ਸ਼ੈਤਾਨ ਨੇ ਆਖਿਆ ਲੈ ਮੈਂ ਤੁਹਾਨੂੰ ਇਤਨਾ ਕੰਮ ਕੀਤਾ, ਇੱਥੇ ਬੈਠ ਕੇ ਵੇਖਦਾ ਰਹੋ ਵੀ ਬੰਦੇ ਕੀ ਕਰਦੇ। ਉਹ ਮੱਖੀ ਆਣ ਕੇ ਬੈਠੀ ਉੱਤੇ ਮਲਾਈ ਦੇ, ਉਹਨੂੰ ਉਹ ਕੋੜ ਕਿਰਲੀ ਜਿਹੜੀ ਆਈ ਉਹ ਵੇਖਣ ਲੱਗ ਪਈ। ਕੋੜ ਕਿਰਲੀ ਨੂੰ ਬਿੱਲੀ ਸ਼ਸਤ ਲਾ ਲਈ, ਬਿੱਲੀ ਨੂੰ ਕੁੱਤਾ ਪਿਆ ਪੜੋਸੀ ਦਾ, ਅਤੇ ਉਹ ਸਾਰਾ ਦੁੱਧ ਰੁੜ ਗਿਆ, ਉਹਨਾਂ ਦੀ ਲੜਾਈ ਪੈ ਗਈ, ਉਹਨਾਂ ਦਾ ਉਧਰ ਉਧਰ ਸਿਰ ਪਾਟ। ਹੁਣ ਸ਼ੈਤਾਨ ਆਖਿਆ ਵੀ ਇਹਨੂੰ ਨਹੀਂ ਪਤਾ ਵੀ ਕੁੱਤੇ ਚ ਅਕਲ, ਇਹ ਉਹਦੇ ਮਾਲਕ ਨਾਲ ਕਿਉਂ ਲੜਿਆ। ਕਈ ਗੱਲਾਂ ਐਸੀਆਂ ਨੇ ਜਿਹੜੀਆਂ ਅਸੀਂ ਸੋਚਦੇ ਹੀ ਨਹੀਂ। ਅੱਲਾਹ ਅਕਲ ਕਿਉਂ ਦਿੱਤੀ ਹੋਈ ਹੈ? ਵਧਣ ਵਾਸਤੇ। ਉਹ ਪੈਸੇ ਦੇ ਕੇ ਗੁਨਾਹ ਕਰਨਾ ਹੈ, ਅਤੇ ਜੇ ਅਕਲ ਕੰਮ ਕਰੇ ਤਾਂ ਪੈਸੇ ਦੇ ਕੇ ਤਾਂ ਗੁਨਾਹ ਨਾ ਕਰੇ। ਦਾੜੀ ਰੱਖਣ 'ਤੇ ਕਿਤਨੇ ਪੈਸੇ ਲੱਗਦੇ, ਮੁਨਾਵਣ 'ਤੇ ਲੱਗਦੇ, ਸਿਗਰਟਾਂ ਮੁਫਤ ਆਉਂਦੀਆਂ ਨੇ, ਪੈਸਿਆਂ ਦੀ ਆਉਂਦੀਆਂ ਨੇ। ਜੇ ਅਕਲ ਤੂੰ ਕੰਮ ਕਰੇ ਕਿੱਡਾ ਔਖਾ ਪੈਸਾ ਕਮਾਇਆ ਜਾਂਦਾ। ਆਪਣੀ ਬੀਵੀ ਬੱਚਿਆਂ 'ਤੇ ਖਰਚ ਕਰ, ਸਦਕੇ ਦਾ ਸਵਾਬ ਮਿਲੇਗਾ। ਪਰ ਚੰਗੇ ਪਾਸੇ ਤੈਨੂੰ ਖੁਦਾ ਲਾਵਾਂ, ਸ਼ੈਤਾਨ ਲਾਵਾਂ ਨਹੀਂ ਦਿੰਦਾ। ਐਡਾ ਔਖਾ ਪੈਸਾ ਕਮਾਇਆ ਜਾਂਦਾ ਅਤੇ ਲਾ ਕਿਹੜੇ ਪਾਸੇ ਛੱਡਦਾ। ਬੀਵੀ ਖਰਚਾ ਮੰਗੇ ਉਹਨੂੰ ਆਉਂਦਾ ਤੂੰ ਫਜ਼ੂਲ ਖਰਚ ਹੀ ਬੜੀ। ਦੋਸਤਾਂ 'ਚ ਬੈਠਾ ਹੋਵੇ ਅਤੇ 1 ਕਿਲੋ 'ਚ ਹੋਰ ਪੱਤੀ ਪਾ ਦੇ, ਸਿਗਰਟਾਂ ਖੋਲ੍ਹ ਕੇ ਉਹਨਾਂ ਦੇ ਅੱਗੇ ਕਰਦਾ, ਹਾਤਮਤਾ ਹੀ ਬਣਿਆ ਬੈਠਾ। ਕਰ ਗੌਰ ਮੇਰੀ ਬਾਤ ਪਰ, ਕਰ ਨਜ਼ਰ ਆਪਣੀ ਜ਼ਾਤ ਪਰ, ਇਹ ਤਾਂ ਬਈ ਸੋਚਣ ਦੀ ਗੱਲ ਹੈ। ਨੇਕੀਆਂ ਮੁਫਤ ਵੀ ਨੂੰ ਕਰਦਾ ਅਤੇ ਗੁਨਾਹ ਪੈਸੇ ਦੇ ਕੇ ਕਰਨਾ। ਕਬਰ ਦੇ ਵਿੱਚ ਕੌਣ ਜਾਵੇਗਾ ਤੇਰੇ ਨਾਲ? ਕਦੇ ਕੋਈ ਗਿਆ ਕਿਸੇ ਦੇ ਨਾਲ? ਤੇਰੇ ਨਾਲ ਵੀ ਕਿਸੇ ਨੇ ਜਾਣਾ? ਅੱਜ ਵਕਤ ਹੈ, ਅੱਜ ਕਮਾਈ ਕਰ, ਅੱਜ ਤੈਨੂੰ ਖਿਆਲ ਹੀ ਨਹੀਂ ਪਿਆਉਂਦਾ। ਨਬੀ ਤਾਂ ਹੋਰ ਆਉਣਾ ਕੋਈ ਨਹੀਂ, ਕਿਤਾਬ ਹੋਰ ਉਤਰਨੀ ਕੋਈ ਨਹੀਂ, ਇਸ ਕਿਤਾਬ ਤੇਰੀ ਮਰਜ਼ੀ ਦੇ ਮੁਤਾਬਕ ਬਦਲਨੇ ਜਾਣ। ਜੇ ਤੇਰੇ ਨਸੀਬ ਚੰਗੇ ਨੇ ਤਾਂ ਤੂੰ ਬਦਲ ਜਾ ਜਿਵੇਂ ਕਿਤਾਬਾਂ ਦੀ ਪਈ। ਰੋਜ਼ੀ ਦਾ ਫਿਕਰ ਹੈ ਤੈਨੂੰ, ਜਿਹਦਾ ਜ਼ਿੰਮਾ ਅੱਲਾ ਲਿਆ। ਜੰਨਤ ਦਾ ਫਿਕਰ ਕੋਈ ਨਹੀਂ। ਅੱਲਾਹ ਤਾਲਾ ਫਰਮਾਉਂਦੇ ਨੇ ਇੰਨਾ ਰੱਬਾ ਕਾ ਯਕ ਸੋ ਤੋ ਰਿਜ਼ਕਾ ਲੈ ਮੈਂ ਇਸ਼ਾ ਵਾ ਯਕ ਦੇ, ਰਿਜ਼ਕ ਮੇਰੇ ਕੋਲ ਜਿਤਨਾ ਮੈਂ ਚਾਹਨਾ ਉਤਨਾ ਦੇਣਾ। ਇੰਨਲ ਅਬਰਾਰਾ ਲਫੀ ਨਹੀਂ, ਜੰਨਤ 'ਚ ਮੈਂ ਉਹਨਾਂ ਨੂੰ ਦੇ ਜਾਣਾ ਹੈ ਜਿਹਨਾਂ ਨੇਕ ਕੰਮ ਕੀਤੇ। ਰੋਜ਼ੀ ਮੈਨੂੰ ਨਾ ਮੰਨੋ, ਮੇਰੇ ਨਬੀ ਦਾ ਕਲਮਾ ਨਾ ਪੜ੍ਹੋ, ਖੁਦਾਈ ਦਾਵਾ ਵੀ ਕਰ ਲਓ, ਰੋਜ਼ੀ ਮੈਂ ਦੇਵਾਂਗਾ। ਜ਼ਮੀਨਾਂ 'ਚ ਨਹੀਂ, ਇਲਮ 'ਚ ਨਹੀਂ, ਅਕਲ 'ਚ ਵੀ ਨਹੀਂ, ਰੋਜ਼ੀ ਮੈਂ ਦੇਵਾਂ। ਕਿਸੇ ਜਾਨਵਰ ਦਾ ਬੜੋਲਾ ਵੇਖਿਆ? ਕਿਸੇ ਜਾਨਵਰ ਦਾ ਗੁਦਾਮ ਵੇਖਿਆ? ਪੇਟ ਤਾਂ ਹੈ ਮੰਗ, ਬੱਚੇ ਵੀ ਹੈ। ਕਿਸੇ ਦਾ ਕਾਰਖਾਨਾ ਵੇਖਿਆ? ਕੋਈ ਪਰਿੰਦਾ ਕੰਮ ਕਰਦਾ ਕੋਈ? ਉਹ ਰੋਜ਼ੀ ਦਾ ਜ਼ਿੰਮਾ ਅੱਲਾ ਲਿਆ। ਐਵੇਂ ਮੇਰੀ ਮੇਰੀ ਕਰਨਾ ਹੈ ਪਿਆ, ਕੁਫਰ ਦੀ ਬੇੜੀ ਚੜ੍ਹਨਾ ਹੈ, ਤੈਨੂੰ 2 ਗਜ਼ ਕਫਨ ਦਾ ਮਿਲਣਾ ਹੈ, ਉਹ ਵੀ ਪਾਇਆ ਪਾਇਆ ਨਾ ਪਾਇਆ। ਮੌਤ ਬਰਹਕ ਹੈ, ਕਫਨ ਮੈਂ ਸ਼ੱਕ। ਇੱਕ ਬਾਦਸ਼ਾਹ, ਉਹਦੀ ਇੱਕੋ ਇੱਕ ਲੜਕੀ ਹੈ, ਉਹਨੇ ਬੜਾ ਜਹੇਜ਼ ਦਿੱਤਾ, ਵਜ਼ੀਰਾਂ ਦੀ ਡਿਊਟੀ ਲਾ ਛੱਡੀ ਕਿ ਦੁਨੀਆਂ ਦੀ ਕੋਈ ਚੀਜ਼ ਐਸੀ ਨਾ ਹੋਵੇ ਜਿਹੜੀ ਜਹੇਜ਼ ਵਿੱਚ ਰਹਿ ਗਈ ਹੋ। ਜਦੋਂ ਉਹਨਾਂ ਨੇ ਦੱਸਿਆ ਬਾਦਸ਼ਾਹ ਨੂੰ ਕਿ ਹੁਣ ਕੋਈ ਕਸਰ ਨਹੀਂ ਰਹੀ, ਬਾਦਸ਼ਾਹ ਨੇ ਐਲਾਨ ਕਰਾ ਦਿੱਤਾ ਕਿ ਜਿਹੜਾ ਆਣ ਕੇ ਕਮੀ ਦੱਸੇ ਉਹਨੂੰ ਇਤਨਾ ਇਨਾਮ ਦਿੱਤਾ ਜਾਵੇ। ਹੁਣ ਗਰੀਬ ਬੰਦਾ ਅਮੀਰ ਦੀ ਕਮੀ ਕੀ ਕੱਢ ਸਕਦਾ?
ਤੂੰ ਗੱਡੀਆਂ ਵੇਖਣਾ, ਉਹ ਗੱਡੀਆਂ ਵਾਲੇ ਨਹੀਂ ਵੇਖੇ ਜਿਹੜੇ ਚਲੇ ਗਏ। ਤੂੰ ਮਕਾਨ ਵੇਖਦਾ ਪਿਆ ਸੋਹਣੇ, ਉਹ ਤੈਨੂੰ ਨਹੀਂ ਪਤਾ ਵੀ ਉਹ ਤਾਂ ਚਲੇ ਗਏ ਹੋਏ। ਕਿਹੜੇ ਪਾਸੇ ਸੋਚਦਾ ਪਿਆ? ਬਾਦਸ਼ਾਹ ਨੇ ਐਲਾਨ ਕੀਤਾ, ਦੁਨੀਆ ਆਈ ਉਹ ਸਾਰੀ ਤਾਰੀਫਾਂ ਕਰਦੀ ਜਾਵੇ, ਵਾਹ ਬੇ ਵਾਹ ਬਾਦਸ਼ਾਹ ਨੇ ਕਮਾਲ ਕਰ ਦਿੱਤਾ, ਵਾਹ ਬੇ ਵਾਹ ਬਾਦਸ਼ਾਹ ਨੇ ਕਮਾਲ ਕਰ ਦਿੱਤਾ। ਇੱਕ ਦਰਵੇਸ਼ ਆਇਆ, ਉਸ ਇੱਕ ਨਜ਼ਰ ਮਾਰੀ, ਉਹਨੇ ਆਖਿਆ ਉਹ ਖਾਮੀ ਤਾਂ ਬਹੁਤ ਬੜੀ ਹੈ, ਉਹ ਸਾਰੇ ਵਜ਼ੀਰ ਵੀ ਬਾਦਸ਼ਾਹ ਚੁਕੰਨਾ, ਤੁਸੀਂ ਜਾਣ ਕੇ ਬਾਦਸ਼ਾਹ ਦੀ ਚਾਹ ਪਲੂਸੀ ਕਰਦੇ, ਖਾਮੀ ਤਾਂ ਬਹੁਤ ਬੜੀ। ਬਾਦਸ਼ਾਹ ਕਿਹਾ ਇਹ ਬੰਦਾ ਕੀ ਆਉਂਦਾ? ਉਹ ਵਜ਼ੀਰਾਂ ਨੇ ਫਿਰ ਨਜ਼ਰ ਮਾਰੀ, ਉਸ ਪਾਸੇ ਖਿਆਲ ਹੋਵੇ ਤਾਂ ਉਹਨਾਂ ਕਿਹਾ ਜੀ ਕੋਈ ਕਮੀ ਨਹੀਂ, ਆ ਤੁਹਾਡੇ ਸਾਹਮਣੇ ਆਉਂਦਾ। ਵਜ਼ੀਰਾਂ ਨੂੰ ਆਖ, ਦੱਸ ਤੂੰ ਆਪਣਾ ਇਨਾਮ ਲਓ। ਦਰਵੇਸ਼ ਆਖਿਆ ਅੱਜ ਮੈਂ ਨਹੀਂ ਦੱਸਾਂ। ਉਹ ਹੱਸ ਪਏ, ਇਹ ਕੋਈ ਪਾਗਲ ਹੈ, ਉਹਨਾਂ ਧਿੱਕੇ ਮਾਰ ਕੇ ਕੱਢ ਦਿੱਤੇ। ਪਾਗਲ ਸਮਝ ਕੇ ਰੱਬ ਦਿਆਂ ਬੰਦਿਆਂ ਨੂੰ ਜੱਗ ਵਾਲੇ ਧਿੱਕੇ ਮਾਰਦੇ ਨੇ, ਜਦੋਂ ਇਹ ਮਹਿਬੂਬ ਇੱਥੋਂ ਟੁਰ ਜਾਂਦੇ ਫਿਰ ਕਬਰਾਂ 'ਤੇ ਫੁੱਲ ਖਿਲਾਰਦੇ। ਉਹ ਚਲਾ ਗਿਆ। ਦੂਸਰੇ ਤੀਸਰੇ ਦਿਨ ਉਹ ਲੜਕੀ ਜਿਹਦੀ ਸ਼ਾਦੀ ਹੋਈ ਹੈ ਜੋ ਫੌਤ ਹੋ ਗਈ, ਬੰਦੇ ਉੱਥੇ ਫੂੜੀ 'ਤੇ ਬੈਠੇ ਹੋਏ ਨੇ, ਵਿੱਚ ਬਾਦਸ਼ਾਹ ਵੀ ਬੈਠਾ ਆ, ਉਹ ਦਰਵੇਸ਼ ਫਿਰ ਫਿਰਦਾ ਫਿਰਦਾ ਆ। ਦਰਵੇਸ਼ ਪੁੱਛਦਾ ਵੀ ਇੱਥੇ ਕਿਉਂ ਬੈਠੇ ਹੋ? ਉਹ ਵਜ਼ੀਰਾਂ ਨੇ ਆਖਿਆ ਯਾਰ ਪਤਾ ਨਹੀਂ ਤੂੰ ਕੋਈ ਬਦ ਦੁਆ ਦਿੱਤੀ ਹੈ, ਉਹ ਜਿਹੜੀ ਲੜਕੀ ਦੀ ਸ਼ਾਦੀ ਆਈ ਉਹ ਤੈਨੂੰ ਅਸੀਂ ਸਖਤੀ ਨਾਲ ਪੇਸ਼ ਆਏ, ਉਹ ਮਰ ਗਈ। ਆਪਨੇ ਫਰਮਾਇਆ ਮੈਂ ਬਦ ਦੁਆ ਵੀ ਕੋਈ ਨਹੀਂ ਦਿੱਤੀ, ਅਤੇ ਮੈਂ ਤੁਹਾਨੂੰ ਦੱਸਣ ਆਇਆ ਵੀ ਕੀ ਕਮੀ ਆਈ ਉਹਦੇ ਵਿੱਚ ਜਹੇਜ਼ ਦੀ। ਬਾਦਸ਼ਾਹ ਵਿੱਚੇ ਬੈਠਾ, ਉਸ ਦਰਵੇਸ਼ ਨੇ ਆਖਿਆ ਵਿੱਚ ਕਫਨ ਕੋਈ ਨਾ। ਫਿਰ ਵੇਖਣ ਇੱਕ ਦੂਜੇ ਵੱਲੋਂ ਯਾਰ ਕਫਨ ਤਿਆਰ ਹੀ ਕੋਈ ਨਹੀਂ, ਅਸੀਂ ਸਵੇਰੇ ਉੱਠਦੇ ਹਾਂ ਕਿਸੇ ਨੂੰ ਕਫਨ ਵੀ ਯਾਦ ਹੁੰਦਾ, ਵੀਜ਼ਾ ਯਾਦ ਹੁੰਦਾ, ਕਮਾਈ ਯਾਦ ਹੁੰਦੀ ਹੈ, ਅੱਜ ਇਤਨੇ ਕਮਾਏ ਨੇ ਉਦੋਂ ਕੀ ਖਾਣਾ। ਕੋਈ ਦਿਨ ਐਸਾ ਹੋਇਆ ਜਦੋਂ ਜ਼ਿਆਦਾ ਕਮਾਏ ਤਾਂ ਅੱਜ ਮੈਂ ਸੋਨਾ ਖਾ ਲਵਾਂ? ਨਹੀਂ ਬਈ, ਰੋਜ਼ੀ ਅਰਸ਼ ਤੋਂ ਉਤਰਦੀ, ਹਰ ਰੋਜ਼ ਉਤਰਦੀ, ਜਿੱਥੇ ਉਤਰਦੀ ਹੈ ਬੰਦਾ ਉੱਥੇ ਜਾ ਕੇ ਖਾਂਦਾ। ਜਦੋਂ ਮਹਿਮਾਨ ਜਾਂਦੇ ਹੋ ਘਰੋਂ ਲੈ ਕੇ ਜਾਂਦੇ ਹੋ, ਕਦੇ ਕਦੇ ਪੈਸੇ ਤੇਰੀ ਜੇਬ ਵਿੱਚ ਹੁੰਦੇ ਨੇ, ਤੇਰਾ ਟਾਈਮ ਹੀ ਨਹੀਂ ਲੱਗਦਾ, ਉਦੋਂ ਤੇਰੀ ਉਤਰੀ ਨਹੀਂ ਹੁੰਦੀ। ਜੇ ਕਦੇ ਕਦੇ ਤੇਰਾ ਦਿਲ ਨਹੀਂ ਕਰਦਾ ਖਾਣ, ਘਰ ਦਿਆਂ ਦਿਆਂ ਰੋਟੀ ਖਾ ਲਓ, ਤੂੰ ਅਨਾਜ ਮੇਰੀ ਤਬੀਅਤ ਨਹੀਂ ਮੰਨਦੀ। ਤਬੀਅਤ ਕਿਵੇਂ ਮੰਨੀ? ਤੇਰੀ ਅੱਜ ਉਤਰੀ ਨਹੀਂ। ਰੋਜ਼ੀ ਅੱਲਾ ਦਿੰਦਾ, ਦੁੱਧ 'ਚ ਪਾਣੀ ਨਾ ਪਾਇਆ ਕਰ, ਬੇਈਮਾਨੀ ਨਾ ਕਰ, ਰਿਸ਼ਵਤ ਨਾ ਲਓ, ਝੂਠੇ ਵੀਜ਼ੇ ਨਾ ਵੇਚ, ਇਹ ਤੇਰੇ ਗਲੇ ਪੈ ਜਾਣੇ ਨੇ, ਤੇਰੇ ਗਲੇ ਪੈ ਜਾਣੇ। ਖਾਸੀ ਸਾਰਾ ਟੱਲਾ, ਫੜੀ ਸੀ ਦਮ ਹਕੱਲਾ, ਜੋੜ ਤੂੰ ਜਾਵੇਂਗਾ ਅਤੇ ਮਗਰੋਂ ਹਿਸਾਬ ਤੈਨੂੰ ਦੇਣਾ ਪਵੇਗਾ, ਇਹ ਭਾਵੇਂ ਖਤਮ ਵੀ ਦਿਵਾਵਣ ਅਤੇ ਭਾਵੇਂ ਨਾ ਦੇਵਾਂ। ਅਤੇ ਜੇ ਹਰਾਮ ਦੇ ਮਾਲ 'ਚੋਂ ਖਤਮ ਦਿਵਾਵਣ, ਕੁੱਤੇ ਉੱਤੇ ਤਕਬੀਰ ਫੇਰਦੇ ਹੋ ਤਾਂ ਹਲਾਲ ਹੋ ਜਾਂਦਾ। ਇਹ ਜਿਹੜਾ ਤੂੰ ਘਰ ਜਮ੍ਹਾਂ ਕਰਦਾ ਪਿਆ ਉਹ ਤੈਨੂੰ ਪਤਾ ਹੀ, ਮੈਨੂੰ ਵੀ ਨਹੀਂ ਪਤਾ, ਕਿਸੇ ਨੂੰ ਵੀ ਨਹੀਂ ਪਤਾ। ਜਿਹੜੀ ਤੇਰੀ ਕਮਾਈ ਹੈ ਤੈਨੂੰ ਪਤਾ ਹੈ, ਜਿਹੜੀ ਮੇਰੀ ਕਮਾਈ ਹੈ ਮੈਨੂੰ ਪਤਾ। ਅੱਜ ਅੱਖਾਂ ਖੋਲ ਲਾ, ਇਵੇਂ ਇਸ ਪਾਸੇ ਨਾ ਪੈ ਜਾ ਕਿ ਮੈਂ ਬੰਗਲੇ ਬਣਾ ਲਵਾਂ, ਕੋਠੀਆਂ ਬਣਾ ਲਵਾਂ, ਫਿਰ ਕੀ ਹੋਵੇ? ਅੱਲਾ ਅੱਲਾ ਕਰ ਲਓ। ਖੁਦਾਵੰਦ ਕਰੀਮ ਸਾਡੀ ਜ਼ਿੰਦਗੀ ਵਿੱਚ ਜੁਮੇ ਲਿਆਉਂਦਾ ਹੈ, ਮਿਲਾਦਾਂ ਲਿਆਉਂਦਾ ਹੈ, ਸ਼ਵਰਾਤਾਂ ਲਿਆਉਂਦਾ ਹੈ, ਉਹ ਇਸ ਵਾਸਤੇ ਲਿਆਉਂਦਾ ਹੈ ਵੀ ਕੁਝ ਕਰ ਲਾ। ਗਰੀਬ ਜ਼ਿਆਦਾ ਨੇ, ਅਮੀਰ ਥੋੜ੍ਹੇ ਨੇ।
ਗਰੀਬ ਜ਼ਿਆਦਾ ਕਿਉਂ ਬਣਾਏ ਸੀ? ਵੀ ਜੇ ਤੂੰ ਵੇਖਣਾ ਚਾਹਵੇਂ ਨਾ ਤਾਂ ਗਰੀਬਾਂ ਦੀ ਕਮੀ ਨਾ ਹੋਵੇ। ਇੱਕ ਅੰਨਾ ਉਹ ਹੁੰਦਾ ਹੈ ਜਿਹਦੀਆਂ ਅੱਖਾਂ ਨਹੀਂ ਹੁੰਦੀਆਂ, ਇੱਕ ਅੰਨਾ ਉਹ ਹੁੰਦਾ ਹੀ ਜਿਹਨੂੰ ਗਰੀਬ ਨਜ਼ਰ ਨਹੀਂ ਆਉਂਦੇ। ਭਲਾ ਇੱਥੇ ਬੈਠਾ ਬੈਠੇ ਵੇਖਾਂ ਤੇਰੀ ਬਿਰਾਦਰੀ ਦੀਆਂ ਕਿਤਨੀਆਂ ਬੱਚੀਆਂ ਜਵਾਨ ਨੇ ਜਿਨ੍ਹਾਂ ਦੀ ਸ਼ਾਦੀ ਨਹੀਂ ਹੁੰਦੀ, ਕਦੇ ਪੁੱਛੀ ਉਹਨਾਂ ਦੇ ਕੋਲ ਵੀ ਚਾਚਾ ਕਿ ਤਾਇਆ ਤੂੰ ਆਪਣੀ ਬੱਚੀ ਦੀ ਸ਼ਾਦੀ ਕਿਉਂ ਨਹੀਂ ਕਰਦੀ? ਬਈ 80% ਜਾਂ ਇਸ ਤੋਂ ਜ਼ਿਆਦਾਤਰ ਲੋਕ ਆਖਣਗੇ ਸਾਡੇ ਕੋਲ ਰਿਸ਼ਤਾ ਪੁੱਛਦੇ ਹੀ ਕੋਈ, ਗਰੀਬ ਕੋਲ ਤਾਂ ਰਿਸ਼ਤਾ ਵੀ ਕੋਈ ਨਹੀਂ ਪੁੱਛਦਾ, ਉਦੋਂ ਜਹੇਜ਼ ਨਹੀਂ ਮਿਲਣਾ। ਮੇਰੇ ਆਕਾ ਨੇ ਫਰਮਾਇਆ ਨੇਕ ਬੀਵੀ ਦੁਨੀਆਂ ਵਿੱਚ ਜੰਨਤ ਹੈ। ਤੇਰੇ ਕੋਲ ਇੱਕ ਫੈਕਟਰੀ ਹੈ ਨਾ ਅਤੇ ਤੇਰਾ ਖਿਆਲ ਇਹ ਹੁੰਦਾ ਹੈ ਕਿ ਮੈਂ ਆਪਣੇ ਬੱਚੇ ਦੀ ਸ਼ਾਦੀ ਉੱਧਰ ਕਰਾਂ ਜਿਹਦੇ ਕੋਲ ਦੋ ਫੈਕਟਰੀਆਂ ਹੋਣ। ਜਿਹੜਾ ਉੱਤੋਂ ਵੇਖ ਕੇ ਟੁਰਦਾ ਹੈ ਨਾ ਉਹਦਾ ਪੈਰ ਗੋਹੇ 'ਚ ਵੀ ਆ ਜਾਂਦਾ, ਉਹਨੂੰ ਕੰਡਾ ਵੀ ਲੱਗ ਸਕਦਾ, ਉਹਨੂੰ ਠਿੱਡਾ ਵੀ ਲੱਗ ਸਕਦਾ ਹੈ। ਜਿਹੜਾ ਹੇਠੂ ਵੇਖ ਕੇ ਟੁਰਦਾ ਹੈ ਉਹ ਇਹਨਾਂ ਸ਼ਾਮਤਾਂ ਤੋਂ ਮਹਿਫੂਜ਼ ਰਹਿੰਦਾ। ਅਸੀਂ ਉੱਤੋਂ ਵੇਖ ਕੇ ਟੁਰਨ ਲੱਗ ਪਏ ਹਾਂ। ਮੇਰੇ ਆਕਾ ਨੇ ਫਰਮਾਇਆ ਯਾ ਅੱਲਾ ਜਦ ਤੱਕ ਮੈਂ ਜ਼ਿੰਦਾ ਰਹਾਂ ਗਰੀਬਾਂ ਵਿੱਚ ਰਹਾਂ, ਜਦੋਂ ਮੈਨੂੰ ਮੌਤ ਆਵੇ ਗਰੀਬਾਂ ਵਿੱਚ ਆਵੇ, ਜਦੋਂ ਮੈਂ ਕਿਆਮਤ ਨੂੰ ਉਠਾਇਆ ਜਾਵਾਂ ਤਾਂ ਗਰੀਬਾਂ 'ਚ ਉਠਾਇਆ ਜਾ। ਹਜ਼ਰਤ ਅਲੀ ਕਰਮ ਅੱਲਾ ਜੋ ਕਬਰਸਤਾਨ 'ਚ ਗਏ ਅਤੇ ਕਬਰਸਤਾਨ ਦੇ ਇੱਕ ਕਬਰ ਦੇ ਵਿੱਚ ਮੁਰਦੇ ਨੂੰ ਅਜ਼ਾਬ ਹੋ ਰਿਹਾ, ਆਪ ਸਾਹਿਬੇ ਬਸੀਰਤ ਆ ਉਹਨਾਂ ਵੇਖ ਲਿਆ। ਪੁਲਿਸ ਦੀ ਮਾਰ ਨਹੀਂ ਵੇਖੀ ਜਾਂਦੀ, ਖੁਦਾ ਹਰ ਇੱਕ ਨੂੰ ਬਚਾ ਲਿਆ। ਫਰਿਸ਼ਤਿਆਂ ਦੀ ਮਾਰ ਜਿਹੜੇ ਇੱਕ ਹੱਥ ਨਾਲ 500 ਮਣ ਦੀ ਗੁਰਦ ਉਠਾ ਲੈਂਦਾ ਹੈ ਉਹ ਕਿਤਨੀ ਕੁ ਤਾਕਤ ਹੋਵੇ, ਉਹ ਜ਼ੋਰ ਨਾਲ ਮਾਰੇਗਾ ਅਤੇ ਬੰਦੇ ਦਾ ਕੀ ਰਹਿ ਜਾਵੇਗਾ? ਜਿਹਨੂੰ ਗਿਲਾਸ ਲੱਗ ਜਾਵੇ ਤੈਨੂੰ ਹੋਸ਼ ਨਹੀਂ ਆਉਂਦਾ। ਇੱਥੇ ਤਾਂ ਕਈ ਤੇਰਾ ਸਿਰ ਮਲਣ ਵਾਲੇ ਨੇ, ਕਈ ਪੱਟੀਆਂ ਬੰਨਣ ਵਾਲੇ ਨੇ, ਉੱਥੇ ਕਾਇਮ ਹੋਣੀ ਕੋਲ ਮਾਰ ਪਾਉਂਦੀ ਪਈ ਹੈ ਉਹ ਬੰਦਾ ਤੜਫਦਾ ਪਿਆ। ਹਜ਼ਰਤ ਅਲੀ ਕਰਮ ਅੱਲਾ ਵਜਹੋ ਦੁਆ ਕਰਨ ਲੱਗੇ, ਅੱਲਾ ਦੀ ਤਰਫੋਂ ਆਵਾਜ਼ ਆ ਗਈ ਐ ਅਲੀ ਇਹਦੇ ਵਾਸਤੇ ਦੁਆ ਨਾ ਕਰ, ਯਾ ਅੱਲਾ ਇਹ ਕੀ ਗੁਨਾਹ ਕਰਦਾ? ਅੱਲਾ ਦੀ ਜ਼ਾਤ ਫਰਮਾਇਆ ਇਹ ਮੇਰੇ ਮਹਿਮਾਨ ਮਹੀਨੇ ਦੀ ਇੱਜ਼ਤ ਨਾ ਕਰਦਾ। ਯਾ ਅੱਲਾ ਕੀ ਇਹ ਨਮਾਜ਼ ਨਾ ਪੜ੍ਹਦਾ, ਇਹ ਰੋਜ਼ੇ ਨਾ ਰੱਖਦਾ, ਇਹ ਤਰਾਵੀਆਂ ਨਹੀਂ ਪੜ੍ਹਦਾ? ਆਵਾਜ਼ ਆਈ ਨਮਾਜ਼ ਵੀ ਪੜ੍ਹਦਾ, ਰੋਜ਼ੇ ਵੀ ਰੱਖਦਾ, ਤਰਾਵੀਆਂ ਵੀ ਪੜ੍ਹਦਾ, ਅਤੇ ਫਿਰ ਇਹ ਕੀ ਬੇਇੱਜ਼ਤੀ ਕਰਦਾ ਤੇਰੇ ਬੇਅਦਬੀ? ਅੱਲਾਹ ਤਾਲਾ ਫਰਮਾਇਆ ਜਿਹੜੇ ਗੁਨਾਹ ਰੋਜ਼ਿਆਂ ਤੋਂ ਅੱਗੇ ਪਿੱਛੇ ਕਰਦਾ ਇਸ ਰੋਜ਼ਿਆਂ ਵਿੱਚ ਵੀ ਨਹੀਂ ਛੱਡੇ। ਹੁਣ ਕਈ ਗੁਨਾਹ ਐਸੇ ਨੇ ਜਿਨ੍ਹਾਂ ਨੂੰ ਅਸੀਂ ਗੁਨਾਹ ਸਮਝਦੇ ਹੀ ਨਹੀਂ। ਤੂੰ ਜ਼ਹਿਰ ਨੂੰ ਜ਼ਹਿਰ ਨਾ ਸਮਝੇ, ਖਾ ਲਵੇਂ ਤਾਂ ਉਸ ਦਾ ਅਸਰ ਕਰਨਾ ਹੀ ਕਰਨਾ, ਤੂੰ ਨਹੀਂ ਸਮਝਦਾ ਕਿ ਗੁਨਾਹ, ਪਰ ਹੈ ਤਾਂ ਗੁਨਾਹ। ਆਲਮਾਂ ਕੋਲ ਪੁੱਛ, ਆਲਮਾਂ ਕੋਲ ਭਵਣ ਦਾ ਟਾਈਮ ਨਹੀਂ ਤੇਰਾ, ਨੇਕ ਬੰਦਿਆਂ ਕੋਲ ਭਵਣ ਦਾ ਟਾਈਮ ਨਹੀਂ ਤੇਰਾ। ਕ੍ਰਿਕਟ 'ਤੇ ਸਾਰਾ ਦਿਨ ਬੈਠਾ ਰਹਿੰਦਾ, ਤਾਸ਼ 'ਤੇ ਸਾਰਾ ਦਿਨ ਬੈਠਾ ਰਹਿੰਦਾ ਹੈ, ਹੁੱਕੇ 'ਤੇ ਕਿਤਨੀ ਕਿਤਨੀ ਦੇਰ ਲੱਗ ਜਾਂਦੀ ਹੈ, ਗਲਤ ਗੱਲਾਂ ਹੁੰਦੀਆਂ ਰਹਿਣ ਤਾਂ ਸਾਡਾ ਰਾਜੀ ਨਹੀਂ ਹੁੰਦਾ। ਦਾੜੀ ਮਨਾਉਣਾ ਗੁਨਾਹ, ਇਹ ਹੁਣ ਆਮ ਹੋ ਗਿਆ ਨਾ ਅਤੇ ਇਹਨੂੰ ਗੁਨਾਹ ਅਸੀਂ ਨਹੀਂ ਸਮਝਦੇ। ਮੁੱਠੀ ਤੋਂ ਘੱਟ ਕਟਾਉਣਾ ਇਹ ਵੀ ਗੁਨਾਹ ਹੈ, ਇਹ ਆਮ ਹੋ ਗਿਆ ਅਤੇ ਕਈ ਮੌਲਵੀ ਕਟਾਉਂਦੇ ਬਣਦੇ ਨੇ, ਕਈ ਪੀਰ ਕਟਾਉਂਦੇ ਨੇ। ਮੌਲਵੀਆਂ ਦਾ ਗੁਨਾਹ ਅਤੇ ਪੀਰਾਂ ਦਾ ਗੁਨਾਹ ਇਹ ਲੋਕਾਂ ਵਾਸਤੇ ਦਲੀਲ ਬਣ ਜਾਂਦਾ। ਗੁਨਾਹ ਗੁਨਾਹ ਹੀ ਹੁੰਦਾ ਹੈ, ਭਾਵੇਂ ਪੀਰ ਕਰੇ ਅਤੇ ਭਾਵੇਂ ਮੁਰੀਦ ਕਰੇ। ਪੀਰਾਂ ਨੂੰ ਛੁੱਟੀ ਕੋਈ ਨਹੀਂ, ਆਲਮਾਂ ਨੂੰ ਛੁੱਟੀ ਕੋਈ ਨਹੀਂ। ਇਮਾਮ ਅਬੂ ਹਨੀਫਾ ਰਹਿਮਤੁੱਲਾ ਅਲੈਹ ਸ਼ਾਇਦ ਕਿਤੋਂ ਗੁਜ਼ਰੇ ਅਤੇ ਬੱਚੇ ਖੇਡਦੇ ਪਏ, ਥੋੜ੍ਹੀ ਥੋੜ੍ਹੀ ਬਾਰਿਸ਼ ਹੋਈ ਆਈ, ਇਮਾਮ ਅਬੂ ਹਨੀਫਾ ਫਰਮਾਇਆ ਬੇਟਾ
ख्याल नाल किते गिर ना जाना। ਵਿੱਚ ਇੱਕ ਬੱਚਾ ਅੱਲਾਹ ਦਾ ਵਲੀ ਆ, ਉਹਨੇ ਅਰਜ਼ ਕੀਤੀ, ਹਜ਼ਰਤ ਅਗਰ ਅਸੀਂ ਡਿੱਗ ਪਏ ਤਾਂ ਕੋਈ ਗੱਲ ਨਹੀਂ, ਤੁਸੀਂ ਵੀ ਕਦਮ ਸੰਭਲ ਕੇ ਰੱਖਿਆ ਜੇ, ਅਤੇ ਤੁਸੀਂ ਡਿੱਗ ਪਏ ਤਾਂ ਪੂਰੀ ਕੌਮ ਡਿੱਗ ਪਵੇ। ਗੁਰੂ ਜੀ ਨਾਂਦੇ ਉੱਡਣੇ ਚੇਲੇ ਜਾਣ ਛੜਾ, ਪੀਰ ਭੰਗ ਪੀਵੇਗਾ ਤਾਂ ਮੁਰੀਦ ਕੀ ਕਰੇਗਾ, ਪੀਰ ਬੇਨਿਮਾਜ਼ੀ ਹੋਵੇ ਤਾਂ ਮੁਰੀਦ ਸੱਜਦ ਪੜੇਗਾ। ਜਿਹੜਾ ਕੰਮ ਪੀਰ ਕਰਨਾ ਹੈ ਮੁਰੀਦ ਆ ਜੀ ਸਰਕਾਰ ਇੰਝ ਕਰਦੇ ਹੁੰਦੇ ਹਨ। ਨਬੀ ਕਰੀਮ ਤੋਂ ਵੱਡੀ ਸਰਕਾਰ ਕੋਈ ਨਹੀਂ, ਕੁਰਾਨ ਤੋਂ ਵੱਡੀ ਕਿਤਾਬ ਕੋਈ ਨਹੀਂ। ਖਲਾਫੇ ਪੈਗੰਬਰ ਕਸੇਰਾ ਗੁਜ਼ੀਰ ਕਿ ਹਰ ਗਿਜ ਬ ਮੰਜ਼ਲ ਨਾ ਖਾਹਦ ਰਸੀਦ, ਔਰ ਜਿਹੜਾ ਨਬੀ ਕਰੀਮ ਦੇ ਤਰੀਕੇ ਤੋਂ ਬਾਹਰ ਹੋਵੇ ਉਹ ਕਦੇ ਬਜ਼ੁਰਗ ਬਣ ਨਹੀਂ ਸਕਦਾ। ਰੋਜ਼ਿਆਂ ਤੋਂ ਪਹਿਲੇ ਦਾੜੀ ਮਨਾਉਣਾ, ਰੋਜ਼ਿਆਂ ਦੇ ਸ਼ੈਤਾਨ ਕਾਇਦ ਹੈ, ਨਫਸ ਕਮਜ਼ੋਰ ਹੈ, ਹੁਣ ਤੈਨੂੰ ਕੌਣ ਆਉਂਦਾ ਸੋਹਣਾ ਬਣਨਾ। ਅੱਲਾਹ ਤਾਲਾ ਫਰਮਾਉਂਦੇ ਨੇ ਫੀ ਅਈ ਸੂਰਤ ਮਸ਼ਾ ਰੱਕਾ ਬਕ, ਮੈਂ ਜਿਵੇਂ ਚਾਹਿਆ ਤੈਨੂੰ ਉਂਝ ਬਣਾਇਆ, ਇਹਦੇ 'ਚ ਖਾਮੀ ਕੱਢ। ਅੱਖਾਂ ਜਿੱਥੇ ਮੈਂ ਲਾਈਆਂ ਨੇ ਇੱਥੇ ਸੋਹਣੀਆਂ ਨੇ, ਦੱਸੋ ਇੱਥੇ ਸੋਹਣੀਆਂ ਨੇ ਜਾਂ ਮੋਢਿਆਂ 'ਤੇ ਸੋਹਣੀਆਂ, ਲੱਗ ਸਕਦੀਆਂ ਹਨ ਪਰ ਸੋਹਣੀਆਂ ਤਾਂ ਇੱਥੇ ਰਹੇ। ਨੱਕ ਇੱਥੇ ਸੋਹਣਾ ਜਾਂ ਦੋਵੇਂ ਹੋ ਜਾਂਦੇ ਅਤੇ ਮੋਢਿਆਂ 'ਤੇ ਇੱਕ ਇੱਕ ਹੋ ਜਾਂਦੇ। ਅੱਲਾ ਚੈਲੰਜ ਪਿਆ ਕਰਦਾ ਫੀ ਅਈ ਸੂਰਤ ਮਸ਼ਾ ਰੱਕਾ ਬਾ, ਜਿਵੇਂ ਮੈਂ ਚਾਹਿਆ ਤੇਰੀ ਸੂਰਤ ਉਂਝ ਬਣਾਈ। ਕੰਨ ਕਾਂ ਲਾਇਆ, ਨੱਕ ਕਾਂ ਲਾਇਆ ਮੁਸਲਮਾਨਾਂ, ਅਤੇ ਦਾੜੀ ਇੱਥੇ ਕਾਇਮ। ਮੇਰੇ ਆਕਾ ਨੇ ਫਰਮਾਇਆ ਜਿਸ ਕੌਮ ਦੀ ਸ਼ਕਲ ਬਣਾਓਗੇ ਕਿਆਮਤ ਵਾਲਾ ਦਿਨ ਉਸੇ ਕੌਮ ਦੇ ਨਾਲ ਉਠਾਏ ਜਾਓ। ਸ਼ੈਤਾਨ ਨੂੰ ਪਤਾ ਕਿ ਜੀ ਇੰਨਾ ਅਮਲ ਘੱਟ ਵੀ ਹੋਏ ਨਾ, ਇਸ ਨਕਸ਼ਾ ਮਹੁੰਦੀ ਬਣਾ ਲਿਆ ਅਤੇ ਇਸ ਤਾਂ ਬਖਸ਼ਿਆ ਜਾਣਾ। ਯਾਰ ਦੀ ਯਾਰੀ ਨੂੰ ਵੇਖਾਂ ਕਿ ਐਬਾਂ ਨੂੰ ਵੇਖਾਂ, ਇਹ ਮਸਲਾ ਹੋ ਜਾਣਾ ਹੀ। ਇੱਕ ਬਜ਼ੁਰਗ ਨੇ ਫਰਮਾਇਆ ਕਿਆਮਤ ਵਾਲੇ ਦਿਨ ਜਦੋਂ ਮੈਂ ਕਬਰ 'ਚ ਉੱਠਾਂਗਾ ਆਪਣੀ ਦਾੜੀ ਪਕੜ ਕੇ ਖੁਦਾ ਦੇ ਪੇਸ਼ ਹੋ ਜਾਵਾਂ, ਤੇਰੇ ਮਹਿਬੂਬ ਕੀ ਯਾ ਰੱਬ ਸ਼ਬਾਹਤ ਲੈ ਕੇ ਆਇਆ ਹੂੰ, ਹਕੀਕਤ ਰਿਸੋ ਤੂੰ ਕਰਦੇ ਮੈਂ ਸੂਰਤ ਲੈ ਕੇ ਆਇਆ। ਵਿੱਚੋਂ ਤਾਂ ਮੈਂ ਐਵੇਂ ਹੀ ਹਾਂ ਪਰ ਨਕਸ਼ਾ ਮੈਂ ਮਹੁੰਦੀ ਬਣਾ ਕੇ, ਫਿਰ ਖਰਚਾ ਵੀ ਹੁੰਦੇ ਤੇ ਕੋਈ, ਤੈਨੂੰ ਸਾਰਾ ਜਹਾਨ ਆ ਕੇ ਬੜਾ ਸੋਹਣਾ, ਉਹ ਸ਼ਕਲ ਅੱਲਾਹ ਤੋਂ ਅੱਲਾਹ ਦੇ ਹਬੀਬ ਨੂੰ ਪਸੰਦ ਨਾ ਆਵੇ, ਉਹ ਸ਼ਕਲ ਦਾ ਕੋਈ ਮੁੱਲ ਹੈ? ਜੇ ਸਾਰੀ ਦੁਨੀਆ ਤੈਨੂੰ ਆਖੇ ਤੂੰ ਕੁਝ ਜਾਣ, ਤੈਨੂੰ ਦਾੜੀ ਸੱਜੀ ਨਹੀਂ, ਅਤੇ ਅੱਲਾਹ ਤੇ ਅੱਲਾਹ ਦੇ ਹਬੀਬ ਨੂੰ ਉਹ ਸ਼ਕਲ ਪਸੰਦ ਆ ਜਾ, ਤੈਨੂੰ ਕੀ ਨੁਕਸਾਨ ਹੋ। ਹਜ਼ਰਤ ਜੁਨੈਦ ਬਗਦਾਦੀ ਰਹਿਮਤੁੱਲਾਹ ਅਲੈਹ ਫਰਮਾਉਂਦੇ ਨੇ ਦੋ ਮਕਾਮ ਐਸੇ ਨੇ ਜਦੋਂ ਬੰਦੇ ਕੋਲੋਂ ਫਰਿਸ਼ਤੇ ਡਰਦੇ ਨੇ, ਬੰਦੇ ਕੋਲੋਂ, ਬੰਦੇ ਨੂੰ ਦਾੜੀ ਹੁੰਦੀ ਹੈ ਔਰ ਸਾਨੂੰ ਦਾੜੀ ਨਹੀਂ ਹੁੰਦੀ, ਬੰਦੇ ਕੋਲੋਂ ਜਿਸ ਦਾੜੀ ਵਾਲਾ ਬੰਦਾ ਮਰਦਾ ਹੈ ਮਲਕਲ ਮੌਤ ਆਉਂਦਾ ਹੈ ਅਤੇ ਉਹਨੂੰ ਗੈਬ ਤਾਂ ਹੈ ਕੋਈ ਨਹੀਂ ਵੀ ਇਹ ਖੁਦਾ ਦਾ ਵਲੀ ਹੈ ਕਿ ਨਹੀਂ, ਸ਼ਕਲ ਤਾਂ ਹੈ ਨਾ, ਉਹ ਡਰਦਾ ਇਹਨੂੰ ਤਕਲੀਫ ਨਾ ਹੋ ਜਾਵੇ, ਮਤਾਂ ਮੈਨੂੰ ਝਿੜਕ ਨਾ ਪੈ ਜਾਵੇ, ਉਹ ਬੜੇ ਪਿਆਰ ਨਾਲ ਦੀ ਜਾਨ ਕਬਜ਼ ਕਰਦਾ, ਮੁੜੇ ਕਬਰ ਜਾਂਦਾ ਪਿੱਛੋਂ ਮੁਨਕਰ ਅਤੇ ਨਕੀਰ ਬੜੇ ਜੋਸ਼ ਨਾਲ ਸ਼ੋਰ ਕਰਦੇ ਆਉਂਦੇ ਨੇ, ਜਿਉਂ ਨਜ਼ਰ ਪਾਉਂਦੀ ਹੈ ਦਾੜੀ ਵਾਲਾ ਬੰਦਾ, ਫਿਰ ਇੱਕ ਦੂਜੇ ਨੂੰ ਆਉਂਦੇ ਨੇ ਓਏ ਹੌਲੀ ਬੋਲ, ਜਿਹਨੂੰ ਤਰਾਹ ਲੱਗ ਗਈ ਹੋਈ ਨਾ ਤਾਂ ਆਪਾਂ ਨੂੰ ਝਿੜਕ ਪੈ ਜਾਂਦੀ, ਦਾੜੀ ਬਣ ਕੇ ਬੰਦਾ ਫਰਿਸ਼ਤਾ, ਦਾੜੀ ਰੱਖ ਕੇ ਫਰਿਸ਼ਤਾ ਹੋ ਜਾਂਦਾ, ਗੁਨਾਹ ਹੁੰਦੇ ਰਹਿੰਦੇ ਨੇ। ਇਮਾਮ ਗਜ਼ਾਲੀ ਫਰਮਾਉਂਦੇ ਨੇ ਪਰ ਦਾੜੀ ਜਿਹੜੀ ਹੈ ਇਸ ਐਬਾਂ 'ਤੇ ਪਰਦਾ ਪਾ ਲੈਣਾ, ਕਬਰ 'ਤੇ ਜਾ ਕੇ ਵਿਕਸਾਂ ਅੱਲਾ ਕਰੇ ਸਾਰਿਆਂ ਦੀ ਚੰਗੀ ਹੋਵੇ,
ਉਂਝ ਕਦੇ ਵੇਖਿਆ ਬੱਸ 'ਚ ਬੈਠੇ ਹੁੰਦੇ ਹੋ ਅਤੇ ਦਾੜੀ ਵਾਲਾ ਬੰਦਾ ਕੋਈ ਵਾੜਾ ਹੋਵੇ ਅਤੇ ਕਿਤਨੇ ਦਾੜੀ ਮੁੰਨੇ ਖੜ੍ਹੇ ਹੋ ਜਾਂਦੇ ਮੌਲਵੀ ਜੀ ਇੱਥੇ ਗਿਆ ਜਾ ਭਾਵੇਂ ਉਹ ਨੇਕ ਹੋਣ ਸਾਡੇ ਨਾਲ ਪਰ ਇਸ ਦਾੜੀ ਦੇ ਸਦਕੇ ਲੋਕ ਸੀਟਾਂ ਤੋਂ ਖੜ੍ਹੇ ਹੋ ਜਾਂਦੇ ਅਤੇ ਨੌਜਵਾਨ ਲੜਕੇ ਜਾਣਦੇ ਵੀ ਕੋਈ ਨਹੀਂ ਹੁੰਦੇ ਜਦੋਂ ਇਹਦਾ ਇੱਥੇ ਇਤਨਾ ਫਾਇਦਾ ਹੋ ਰਿਹਾ ਹੈ ਨਾ ਅਤੇ ਅਗਾਂਹ ਤਾਂ ਇਲਾਕਾ ਹੀ ਹੁੰਦਾ ਹੁਣ ਮੈਂ ਤੁਹਾਨੂੰ ਕਈ ਵਾਰ ਗੱਲ ਸੁਣਾਈ ਹੈ ਮੈਨੂੰ ਬੜੀ ਚੰਗੀ ਲੱਗਦੀ ਇੱਕ ਦੁੱਧ ਹੀ ਆ ਤੂੰ ਦੁੱਧ ਪਾਉਂਦਾ ਮੇਰੇ ਕੋਲ ਹੀ ਪਾਈ ਰੱਖਣਾ ਤੂੰ ਅਤੇ ਨਮਾਜ਼ ਵੀ ਨਾ ਛੱਡੇ ਕਰੇ ਮਾਂ ਨੂੰ ਪੁੱਛਿਆ ਇੱਕ ਦਿਨ ਮੈਂ ਕਿਹਾ ਤੂੰ ਯਾਰ ਦੁੱਧ ਜੀ ਪਾਣੀ ਨਹੀਂ ਪਾਉਣਾ ਅਤੇ ਨਮਾਜ਼ ਵੀ ਪੜ੍ਹਨਾ ਨਮਾਜ਼ ਤੂੰ ਪੜ੍ਹਨਾ ਦੁੱਧ 'ਚ ਪਾਣੀ ਨਾ ਪਾਇਆ ਕਰ ਤਾਂ ਜੇ ਪਾਉਣਾ ਤਾਂ ਮੈਂ ਨਮਾਜ਼ ਹੀ ਪੜ੍ਹੀ ਰੱਖਣਾ ਉਹ ਬਹਿ ਰਹੇ ਨੇ ਉਸ ਅਗਰ ਜੀ ਤੁਹਾਨੂੰ ਮੈਂ ਗੱਲ ਸੁਣਾ ਮੈਂ ਨਮਾਜ਼ ਕੋਲ ਪੜ੍ਹਦਾ ਹੁਣ ਵੀ ਪਤਾ ਨਹੀਂ ਕੀ ਹੋ ਜੀ ਹੈ ਅਸੀਂ ਦੁੱਧ ਲੈ ਕੇ ਜਾਂਦੇ ਪਿਆ ਟਰੱਕ ਲਾਹੌਰ ਉਹ ਸੈਂਪਲ ਵਾਲਾ ਛਾਪਾ ਪੈ ਗਿਆ ਉਹ ਦੂਏ ਸਾਰੇ ਨੱਸ ਗਿਆ ਕਿਸੇ ਦੇ ਕਿਤੇ ਮੂੰਹ ਲੱਗਾ ਕਿਸੇ ਦਾ ਕਿਤੇ ਅਤੇ ਮੈਨੂੰ ਟਾਈਮ ਨਾ ਲੱਗਾ ਛਾਲ ਮਾਰਨ ਦਾ ਉਹ ਅਮਲੇ ਵਾਲੇ ਸਾਰੇ ਆ ਕੇ ਤਾਂ ਮੈਨੂੰ ਵੜ ਲਿਆ ਮੈਂ ਉੱਥੇ ਵਿੱਚ ਨਮਾਜ਼ ਨਹੀਂ ਦਿੱਤੀ ਇਹ ਵੀ ਨਹੀਂ ਮੈਨੂੰ ਪਤਾ ਮੂੰਹ ਕਿਤੇ ਅਤੇ ਵਜ਼ੂ ਤਾਂ ਮੇਰਾ ਹੀ ਕੋਈ ਨਾ ਉਹ ਅਮਲੇ ਵਾਲੇ ਸਾਰੇ ਹੱਸੀ ਜਾਂਦੇ ਉਹਨਾਂ ਮੈਂ ਤਾਂ ਪੁੱਛਿਆ ਮੌਲਵੀ ਜੀ ਭਾਈ ਸਾਹਿਬ ਕਿਹੜੀ ਨਮਾਜ਼ ਪੜ੍ਹੀ ਆਉਂਦਾ ਦੀ ਤੁਹਾਡੇ ਡਰ ਦੀ ਕਿਬਲਾ ਕੀ ਦੇਖ ਮੈਨੂੰ ਕੋਈ ਪਤਾ ਨਹੀਂ ਉਹਨਾਂ ਹੱਸਦੇ ਹੱਸਦੇ ਮੈਨੂੰ ਛੱਡ ਦਿੱਤਾ ਮੈਂ ਦਿਲ ਵਿੱਚ ਸੋਚਿਆ ਇਹ ਇਨਸਾਨ ਇਹ ਕਿਹੜੀ ਨਮਾਜ਼ ਹੈ ਵੁਜ਼ੂ ਵੀ ਕੋਈ ਨਹੀਂ ਅਤੇ ਕਿਬਲੇ ਦਾ ਵੀ ਪਤਾ ਕੋਈ ਨਹੀਂ ਅਤੇ ਫਿਰ ਵੀ ਤੈਨੂੰ ਇਸ ਬਚਾ ਲਿਆ ਅਤੇ ਜੇ ਵੁਜ਼ੂ ਕਰਕੇ ਪੜ੍ਹੇ ਇਸ ਤੈਨੂੰ ਅਗਾਂਹ ਵਿੱਚ ਛਡਾ ਦੇ ਦੋਸਤੋ ਕੰਮ ਛੱਡ ਕੇ ਵੀ ਨਮਾਜ਼ ਪੜ੍ਹੀ ਮਾਂ ਪਿਓ ਦੀ ਖਿਦਮਤ ਕਰੋ ਮਾਂ ਦੀ ਜ਼ਿਆਰਤ ਕਰਨੀ ਕਬੂਲ ਹੱਜ ਦਾ ਸਬਬ ਹੱਜ 'ਤੇ ਕਿਤਨੇ ਪੈਸੇ ਲੱਗਦੇ ਪਰ ਉਹਦੀ ਗਰੰਟੀ ਕੋਈ ਨਹੀਂ ਵੀ ਉਹ ਕਬੂਲ ਹੈ ਕਿ ਨਹੀਂ ਮਾਂ ਨੂੰ ਵੇਖੋਗੇ ਤਾਂ ਗਰੰਟੀ ਕਬੂਲ ਹੱਜ ਦਾ ਸਬਬ ਆਪਣੀ ਮਾਂ ਦੇ ਪੈਰ ਚੁੰਮੇ ਕਰੋ ਤੈਨੂੰ ਸ਼ਰਮ ਆਉਂਦੀ ਸ਼ਰਮ ਦਾ ਖਿਆਲ ਤਾਂ ਕਰ ਜਾਂ ਦਾੜੀ ਰੱਖਣ ਤੋਂ ਸ਼ਰਮ ਆਉਂਦੀ ਹੈ ਜਾਂ ਮਾਂ ਦੇ ਪੈਰ ਚੁੰਮਣ ਤੋਂ ਸ਼ਰਮ ਆਉਂਦੀ ਹੈ ਅੰਗਰੇਜ਼ ਦੇ ਕੁੱਤੇ ਨਵਾ ਕੇ ਤਾਂ ਖੁਸ਼ ਹੁੰਦਾ ਫਖਰ ਵੀ ਕਰਦਾ ਮੈਂ ਅਮਰੀਕਾ ਰਹਿੰਦਾ ਅਤੇ ਜਿਹਦੇ ਮਰਜ਼ੀ ਰਹੋ ਮਾਂ ਤਾਂ ਮਾਂ ਹੀ ਕਿਤਨਿਆਂ ਸਾਲਾਂ ਵਿੱਚੋਂ ਜੇ ਕਾਗਜ਼ ਨਹੀਂ ਬਣਦੇ ਪਏ ਆਉਂਦਿਆਂ ਨੂੰ ਮਾਂ ਵੀ ਮਰ ਗਈ ਪਿਓ ਵੀ ਮਰ ਗਿਆ ਹੁਣ ਕਾਗਜ਼ ਬਣਾ ਲਓ ਫਿਰ ਆਣ ਕੇ ਤੁਸੀਂ ਵੀ ਹੋਠਾਂ 'ਤੇ ਜਿਵ ਤਾਂ ਮਰਦੇ ਹੋ ਸੋ ਵੀ ਸਾਨੂੰ ਵੀਜ਼ਾ ਨਹੀਂ ਮਿਲਦਾ ਯਾਰ ਇਹ ਸੋਚ ਛੱਡ ਦਿਓ ਸੋਨਾ ਤਾਂ ਕੋਈ ਵੀ ਨਹੀਂ ਖਾਂਦਾ ਮੈਂ ਤਾਂ ਕਿਤਨਿਆਂ ਮੁਲਕਾਂ 'ਚ ਗਿਆ ਅਤੇ ਉੱਥੇ ਆਪਣੇ ਪਾਕਿਸਤਾਨੀ ਬੰਦੇ ਵੇਖੇ ਨੇ ਵਿਚਾਰੇ ਇੰਝ ਦਿਲ ਲਾ ਕੇ ਇੱਥੇ ਮਿਹਨਤ ਕਰਨ 'ਤੇ ਇੱਥੇ ਕੀ ਇੱਥੇ ਕਮੀ ਕੋਈ ਨਹੀਂ ਸਾਡੀ ਆਪਣੇ ਇਮਾਨ ਦੀ ਕਮੀ ਕੋਈ ਬੰਦਾ ਗਿਆ ਕਿਸੇ ਬਜ਼ੁਰਗ ਕੋਲ ਦੁਆ ਕਰਿਆ ਜੀ ਮੈਂ ਬਾਹਰ ਜਾਊਂ ਉਸ ਆਖਿਆ ਕਿਉਂ ਆਖਿਰ ਰੋਜ਼ੀ ਵਾਸਤੇ ਉਸ ਬਜ਼ੁਰਗ ਫਰਮਾਇਆ ਉਸ ਰਾਜ਼ਕ ਨੂੰ ਮੇਰਾ ਵੀ ਸਲਾਮ ਦੇਣੀ ਜਿਹੜਾ ਉੱਥੇ ਹੈ ਸਾਊਦੀਆ 'ਚ ਕਿਹੜਾ ਅੱਲਾ ਹੈ ਇਹੋ ਹੀ ਹੈ ਨਾ ਇੱਥੇ ਵੀ ਮੀਆਂ ਮੁਹੰਮਦ ਅਕਸ਼ ਫਰਮਾਉਂਦੇ ਨੇ ਬਾਹਰ ਦੇ ਮੁਲਕ ਦੇ ਬਾਗਾਂ ਵਿੱਚੋਂ ਅੰਬ ਖਾਣ ਨਾ ਜਾਈਏ ਆਪਣੇ ਦੇਸ਼ ਦੇ ਕਲਰਾਂ ਵਿੱਚੋਂ ਤੁਮੈਂ ਚੁਣ ਚੁਣ ਕੇ
ਕੰਨਾਂ ਨਾਲ ਸੁਣਦੇ ਹੋ, ਦਿਲ 'ਤੇ ਗੱਲ ਨਹੀਂ ਬਿਠਾਉਂਦੇ। ਕਿਤਨੇ ਤੁਹਾਡੇ ਦੋਸਤ ਗਏ ਨੇ ਬਾਈ? ਇਹ ਤਾਂ ਇੱਕ ਮਿਸਾਲ ਦੇਵਣ ਨੂੰ ਅੱਛੀ ਬਾਤ ਹੈ ਕਿ ਅਸੀਂ ਬਾਹਰ ਦੇ ਮੁਲਕ ਆਏ ਹਾਂ, ਸਾਡਾ ਅਸਲ ਘਰ ਕਬਰ। ਜਿਹੜੇ ਇੱਥੇ ਕਈ ਬਾਹਰ ਜਾਂਦੇ ਨੇ, ਅੱਛੀ ਕਮਾਈ ਕਰਦੇ ਨੇ, ਇਹ ਏਅਰਪੋਰਟ 'ਤੇ ਆਉਂਦਾ ਇਸਤਕਬਾਲ ਹੁੰਦਾ, ਗੱਡੀਆਂ ਲੈ ਕੇ ਲੋਕ ਜਾਂਦੇ ਨੇ, ਜਿਹੜਾ ਕੁਝ ਨਹੀਂ ਕਮਾਉਂਦਾ ਉਹ ਲੁਕ ਲੁਕ ਕੇ ਆਉਂਦਾ। ਜਿਵੇਂ ਇੱਥੇ ਕੁਝ ਨਹੀਂ ਕੋਈ ਕਮਾਵੇਗਾ, ਇਹਦਾ ਮਰਨ ਨੂੰ ਦਿਲ ਨਹੀਂ ਕਰੇਗਾ, ਇਹਨੂੰ ਪਤਾ ਉੱਥੇ ਤਾਂ ਮੈਂ ਭੇਜਿਆ ਕੁਝ ਨਹੀਂ, ਕਬਰ 'ਚ ਮਾਰ ਪਾਉਣੀ ਹੈ ਮੈਨੂੰ। ਜਿਹੜਾ ਇੱਥੇ ਭੇਜਦਾ ਉਹ ਸਕੂਨ ਨਾਲ ਜਾਵੇਗਾ, ਉਹ ਪ੍ਰੋਟੋਕੋਲ ਨਾਲ ਜਾਵੇਗਾ। ਪੰਜ ਵਕਤ ਨਮਾਜ਼ ਪੜ੍ਹ, ਕੰਮ ਸਾਰਾ ਦਿਨ ਕਰਨਾ, ਬਰਕਤ ਕੀਤੀਆਂ ਤਾਂ ਨਹੀਂ ਪਾਉਣੀ, ਅੱਲਾ ਪਾਉਣੀ। ਆ ਜਿਹੜੀ ਰਾਤ ਲੰਘ ਗਈ ਹੈ ਪਿੱਛੇ 15 ਸ਼ਵਾਰ ਨੂੰ, ਇਹਦੇ ਵਿੱਚ ਬਜਟ ਬਣਦਾ ਬੰਦੇ ਦਾ, ਉਦੋਂ ਤੂੰ ਪਟਾਕੇ ਚਲਾਉਂਦਾ ਰਹਿ, ਉਦੋਂ ਤੂੰ ਫਿਲਮਾਂ ਵੇਖਦਾ ਰਹਿ, ਉਦੋਂ ਤੂੰ ਮੁਸੱਲੇ 'ਤੇ ਬੈਠਾ ਹੁੰਦਾ, ਫਰਿਸ਼ਤੇ ਰੋਜ਼ੀ ਲਿਖਣ ਆਉਂਦੇ, ਫਰਿਸ਼ਤੇ ਖੁਸ਼ੀਆਂ ਲਿਖਣ ਆਉਂਦੇ, ਸਾਰੀਆਂ ਤੇਰੀਆਂ ਲਿਖੀਆਂ ਜਾਂਦੀਆਂ, ਉਦੋਂ ਸਾਨੂੰ ਯਾਦ ਹੀ ਕੋਈ ਨਹੀਂ ਹੁੰਦਾ। ਅਤੇ ਖੁਸ਼ ਨਸੀਬ ਲੋਕ ਹੁੰਦੇ ਨੇ ਜਿਹੜੇ ਉਦੋਂ ਰਾਤ ਨੂੰ ਬੰਦਗੀ ਕਰਦੇ ਨੇ। ਬਹਰਹਾਲ ਅੱਗੋਂ ਸਭ ਤੋਂ ਵੱਡਾ ਬਰਕਤ ਵਾਲਾ ਮਹੀਨਾ ਆ ਰਿਹਾ, ਉਹ ਨਹੀਂ ਖੁੰਝਣ ਦੇਣਾ। ਗਰੀਬਾਂ ਨੂੰ ਰਿਆਇਤ ਕਰੋ, ਬਾਹਰੋਂ ਜਿਹੜੇ ਮੰਗਣ ਆਵਣ ਨਾ ਦਿਓ, ਨਾ ਦਿਓ ਜੇ ਉਹਨਾਂ ਨਸ਼ਾ ਕਰ ਲਿਆ ਅਤੇ ਤੁਹਾਨੂੰ ਪੁੱਛੋਗੇ ਜੁਮੇ ਤੋਂ ਪਿੱਛੇ ਕਿਤਨੇ ਲੋਕ ਮੰਗਣ ਬਹਿ ਜਾਂਦੇ ਨੇ। ਗੈਰਤ ਵਾਲਾ ਬੰਦਾ ਮੰਗੇਗਾ, ਉਹ ਤੇਰਾ ਬਿਰਾਦਰੀ ਦਾ ਬੰਦਾ ਮੰਗੇਗਾ, ਉਹਨੂੰ ਦੇਣਾ ਜ਼ਿਆਦਾ ਸਵਾਲ ਹੈ। ਇਹ ਤਾਂ ਪੇਸ਼ਾਵਰ ਰਸਤੇ ਵਿੱਚ ਬੁਰਕੇ ਪਹਿਨ ਕੇ ਬੈਠੀਆਂ ਹੁੰਦੀਆਂ, ਜਿਹੜੀ ਹਈਆ ਵਾਲੀ ਉਹ ਤੋਂ ਬਾਹਰ ਨਹੀਂ ਨਿਕਲੇ, ਉਹਦੇ ਬੱਚੇ ਭੁੱਖੇ ਬੈਠੇ ਨੇ। ਆ ਪਿੱਛੇ ਜੇ ਮੈਂ ਸੁਣਿਆ ਦਵਾਈਆਂ ਮਹਿੰਗੀਆਂ ਹੋ ਗਈਆਂ, ਇੱਕ ਔਰਤ ਦਾ ਬੱਚਾ ਬਿਮਾਰ, ਉਹਨੂੰ ਡਾਕਟਰ ਨੇ ਟੀਕਾ ਲਿਖ ਦਿੱਤਾ, ਉਹ ਟੀਕਾ ਮੰਗਾ, ਉਸ ਔਰਤ ਨੇ ਉਸ ਰੋਣਾ ਸ਼ੁਰੂ ਕਰ ਦਿੱਤਾ, ਇਤਨਾ ਰੋਈ ਇਤਨਾ ਰੋਈ, ਖੁਦਾ ਨੇ ਹੁੰਦਾ ਬੱਚਾ ਵੈਸੇ ਹੀ ਠੀਕ ਕਰ ਦਿੱਤਾ। ਉਹਦੇ ਅੱਗੇ ਸਵਾਲ ਕਰੋ, ਉਹਦੇ ਅੱਗੇ ਰੋ, ਆਪਣੇ ਦੁੱਖ ਅਸ਼ਕੂ ਬੱਸੀ ਬਹੁਜ਼ਨੀ ਇਲੱਲਾਹ। ਯਕੂਬ ਅਲੈਹਿਸ ਸਲਾਮ ਰੋਂਦੇ ਰੋਂਦੇ ਕੀ ਫਰਮਾਇਆ, ਯਾ ਅੱਲਾਹ ਹੁਣ ਤਾਂ ਮੈਂ ਅੱਖਾਂ ਤੋਂ ਨਬੀਨਾ ਹੋ ਗਿਆ, ਬੂੜਾ ਹੋ ਗਿਆ, ਤੇਰੇ ਸਿਵਾ ਆਪਣੇ ਦੁੱਖ ਆਪਣੇ ਗਮ ਮੈਂ ਕਿਹਨੂੰ ਸੁਣਾ। ਯੂਸਫ ਅਲੈਹਿ ਸਲਾਮ ਮਿਲ ਗਿਆ, ਦਿਲੋਂ ਖੁਦਾ ਮਨਜ਼ੂਰ ਕਰਤਾ ਹੈ ਦੁਆ ਜੋ ਦਿਲ ਸੇ ਹੋਤੀ ਹੈ, ਮੁਸ਼ਕਲ ਇਹ ਹੈ ਕਿ ਇਹ ਮੁਸ਼ਕਲ ਸੇ ਹੋਤੀ, ਦਿਲੋਂ ਮੰਗੋ ਅੱਲਾਹ ਕੋ। ਦੁਆ ਅਸੀਂ ਮੰਗਦੇ ਪਏ ਹੁੰਦੇ ਹਾਂ, ਨਾਲ ਦਾੜੀ ਨਾਲ ਖੇਡਦੇ ਪਏ ਹੁੰਦੇ ਹਾਂ, ਇਹ ਤਵੱਜੋ ਨਾਲ ਦੁਆ ਮੰਗ ਰਿਹਾ, ਚਾਪੀ ਮਾਰ ਕੇ ਦੁਆ ਨਾ ਮੰਗਿਆ ਕਰੋ। ਮੇਰੇ ਆਕਾ ਹਮੇਸ਼ਾ ਦੋ ਜਾਨੂ ਹੋ ਕੇ ਦੁਆ ਮੰਗਦੇ ਹਾਂ, ਇਹਦੇ ਵਿੱਚ ਆਜਜ਼ੀ ਇਨਕਸਾਰੀ ਜ਼ਿਆਦਾ ਆ ਜਾਂਦੀ। ਦੁਨੀਆ 'ਚ ਵੇਖੋ ਨਾ ਮੰਗਣ ਵਾਲੇ ਕਿਵੇਂ ਮੰਗਦੇ ਨੇ, ਕੋਈ ਆਉਂਦਾ ਮੈਂ MP ਹਾਂ ਮੈਨੂੰ ਦਿਓ, ਕੋਈ ਆਉਂਦਾ ਮੈਂ ਵੱਡਾ ਅਫਸਰ ਹਾਂ ਮੈਨੂੰ ਦਿਓ, ਕਿਵੇਂ ਘਟੈਂਦਾ ਆਪਣੇ ਆਪ ਨੂੰ ਤੇਰੇ ਅੱਗੇ, ਅਤੇ ਤੈਨੂੰ ਰਹਿਮ ਆ ਜਾਂਦਾ ਅੱਲਾ ਅੱਗੇ ਵੀ ਇੰਝ ਆਪਣੇ ਆਪ ਨੂੰ ਘਟਾਇਆ ਕਰ, ਯਾ ਅੱਲਾ ਮੈਂ ਕੁਝ ਵੀ ਨਹੀਂ, ਯਾ ਅੱਲਾ ਮੈਂ ਬੜਾ ਗੰਦਾ, ਮੈਂ ਗੁਨਾਹਗਾਰ ਹਾਂ, ਕਿਸੇ ਨੇਕ ਦੇ ਸਦਕੇ ਮੇਰੀ ਦੁਆ ਕਬੂਲ। ਅੱਲਾ ਤਾਲਾ ਸਭ ਤੋਂ ਜ਼ਿਆਦਾ ਮਿਹਰਬਾਨ, ਮਾਂ ਨਾਲੋਂ ਵੀ ਮਿਹਰਬਾਨ,
ਮਾਂ ਕੋਲ ਬੱਚਾ ਕੋਈ ਸ਼ਾਇ ਮੰਗੇ, ਉਹ ਦੇਰ ਕਰੇ ਅਤੇ ਬੱਚਾ ਰੋਂਦਾ ਨਹੀਂ, ਇੱਕ ਨਕਲ ਕਰਦਾ ਰੋਣ ਦੀ ਅਤੇ ਮਾਂ ਤੜਫ ਜਾਂਦੀ। ਇਸੇ ਤਰ੍ਹਾਂ ਬਜ਼ੁਰਗ ਫਰਮਾਉਂਦੇ ਨੇ, ਜੇ ਤੈਨੂੰ ਖੁਦਾ ਦੀ ਬਾਰਗਾਹ ਵਿੱਚ ਰੋਣਾ ਨਾ ਆਵੇ ਅਤੇ ਰੋਣ ਵਾਲੀ ਸ਼ਕਲ ਹੀ ਬਣਾ ਲਈ ਕਰ, ਖੁਦਾ ਫਿਰ ਵੀ ਤੇਰੇ 'ਤੇ ਮਿਹਰਬਾਨ ਹੋ ਜਾਵੇ। ਹੈਲੋ ਨਹੀਂ ਆਖਣਾ, ਅਸਲਾਮੋ ਲੇਖੋ ਮਾਖਣਾ, ਇਹ ਅੱਗੇ ਪਿੱਛੇ ਦਾ ਨੇਕੀਆਂ ਨੇ ਨਾ। ਅਤੇ 70 ਨਾ ਜ਼ਰਬ ਦੇ ਰਿਹਾ, ਕਿਤਨੀਆਂ ਕਮਾਵੇਂਗਾ ਤੂੰ ਇੱਕ ਦਿਨ 'ਚ। ਫੋਨ ਸੁਣਦੇ ਹੋ ਨਾ, ਹੈਲੋ ਹੈਲੋ, ਵੁਜ਼ੂ ਕਰਕੇ ਹੈਲੋ ਕਰੋ ਤਾਂ ਇੱਕ ਨੇਕੀ ਵੀ ਨਹੀਂ, ਬਗੈਰ ਵੁਜ਼ੂ ਦੇ ਅਸਲਾਮੋ ਲੇਖੋ ਮਾਖੋ ਅਤੇ 10 ਨੇਕੀਆਂ ਨੇ। ਆਪਣੇ ਗਵਾਂਢੀਆਂ ਦਾ ਖਿਆਲ ਰੱਖੀ, ਅਗਰ ਖੁਦਾ ਨੇ ਲਵੇਰਾ ਦਿੱਤਾ ਹੈ ਤਾਂ ਉਹਦੇ ਲੱਸੀ ਵੇਚ ਲਈ ਕਰ, ਉਹਨੂੰ ਆਖ ਸਾਡੇ ਗੁਰੂਆਂ ਕੇ ਲੱਸੀ ਲੈ ਜਾਓ, ਨਹੀਂ ਦਿਲ ਕਰਦਾ। ਪਰ ਬੰਦਾ ਕਰੇ ਕੀ, ਇਹ ਮਸਲਾ ਮੈਂ ਇੱਕ ਥਾਂ 'ਤੇ ਕੀਤਾ ਰੋਜ਼ਿਆਂ 'ਚ, ਉਹ ਆਪਸ ਅੰਦਰ ਲੜੇ ਆਉਣ ਕੋਈ, ਉਹ ਲੜਕੇ ਨੇ ਆਪਦੀ ਮਾਂ ਨੂੰ ਆਖਿਆ ਰੋਜ਼ਾ ਰੱਖਣ ਲੱਗਿਆ, ਉਹਦੀ ਮਾਂ ਨੇ ਦਹੀਂ ਪਾ ਕੇ ਦਿੱਤਾ ਅਤੇ ਉਹ ਬੱਚਾ ਆਉਂਦਾ ਅੰਮੀ ਇੱਕ ਥਾਂ 'ਤੇ ਹੋਰ ਪਾ ਦੇ। ਉਸ ਪੁੱਛਿਆ ਕੀ ਕਰੂੰ, ਆਖਿਆ ਮੈਂ ਫਲਾਣੇ ਘਰ ਦੇ ਮਿਣ ਜਾਊਂ। ਉਸ ਮਾਂ ਵੀ ਬੇਇੱਜ਼ਤੀ ਕੀਤੀ, ਉਹ ਲੜੇ ਨਾ ਆਪਣੀ ਦੇ ਆ, ਉਸ ਆਪਣੀ ਚੁੱਕੀ ਅਤੇ ਜਾ ਕੇ ਉਸਨੂੰ ਦਾ ਬੂਹਾ ਖੜਕਾਇਆ, ਉਹ ਨਿਕਲਿਆ ਕੀ ਗੱਲ ਅੱਜ ਇੱਦਾਂ ਹੀ ਦੇ ਲਓ। ਅੱਗੋਂ ਉਹਨੇ ਵੀ ਬੇਇੱਜ਼ਤੀ ਕੀਤੀ, ਅਸੀਂ ਤੁਹਾਡਾ ਦਹੀਂ ਖਾਣ ਵਾਲੇ, ਮੁੜ ਜੋ ਕੁਝ ਉਹਦੇ ਕੋਲ ਹੋਇਆ ਉਸ ਕੀਤਾ ਹੀ। ਕੀ ਬੰਦਾ ਕਰੇ, ਜੇ ਕੋਈ ਲੈ ਕੇ ਆਵੇ ਤਾਂ ਯਾਰ ਉਹਦਾ ਦਿਲ ਤਾਂ ਨਾ ਤੋੜ, ਅੱਲਾ ਉਹਦਾ ਦਿਲ 'ਚ ਪਾਈਏ ਨਾ ਤਾਂ ਤੇਰੇ ਲਿਆ, ਕੌਣ ਕਿਸੇ ਨੂੰ ਦਿੰਦਾ, ਅੱਲਾ ਕੌਣ। ਗਰੀਬ ਬੰਦੇ ਨੇ ਕੰਮ ਲੱਭਦਾ ਕੋਈ ਨਹੀਂ ਪਿਆ, ਇੱਕ ਮਹਿਮਾਨ ਆ ਜਾਵੇ ਹੁਣ ਤਾਂ ਸਬਜ਼ੀ ਵੀ ਨਹੀਂ ਲਈ ਜਾਂਦੀ। ਮੇਰੇ ਕੋਲ ਕਈ ਸਬਜ਼ੀਆਂ ਵਾਲੇ ਆਉਂਦੇ ਨੇ, ਜੇ ਸਬਜ਼ੀ ਲੈਂਦੇ ਹਾਂ ਤਾਂ ਸੁੱਕ ਜਾਂਦੀ ਗਾਹਕ ਨਹੀਂ। ਮੈਂ ਕਿਹਾ ਤੈਨੂੰ ਇਹ ਪਤਾ ਤਾਂ ਹੈ ਸੁੱਕ ਜਾਂਦੀ ਹੈ, ਮੈਨੂੰ ਇਹ ਪਤਾ ਹੈ ਪੈਸਾ ਉਹਨਾਂ ਕੋਲ ਕੋਈ ਨਹੀਂ, ਖੁਆਰੇ ਕਿਵੇਂ ਗੁਜ਼ਰ ਹੁੰਦੀ। ਜਿਹਨਾਂ ਕੋਲ ਕੰਮ ਕਰਦੇ ਉਹ ਫੈਕਟਰੀਆਂ 'ਚ, ਮੈਂ ਸਾਰਿਆਂ ਦੀ ਗੱਲ ਨਹੀਂ ਕਰ ਰਿਹਾ, ਕੋਈ ਚੰਗੇ ਵੀ ਹੋਣ, ਅਕਸਰੀਅਤ ਇਹ ਹੁੰਦੀ ਹੈ ਕਿ ਤੁਹਾਡੇ ਪੈਸੇ ਨਾਲ ਕੰਮ ਕਰਦੇ, ਥੱਲੇ ਰੱਖੇ ਹੁੰਦੇ ਨੇ ਪੈਸੇ, ਟਾਈਮ ਨਾਲ ਦਿੰਦੇ ਨਹੀਂ। ਜੇ ਕੋਈ ਨਵਾਂ ਬੰਦਾ ਕਾਰੋਬਾਰ ਕਰਦਾ ਉਹਨੂੰ ਥੱਲੇ ਲਾ ਲੈਂਦੇ ਨੇ, ਉਹਨੂੰ ਉੱਠਣ ਨਹੀਂ ਦਿੰਦੇ। ਨਫਸ ਮਾਰਾ ਕੰਮ ਤਰਜ ਫਿਰ ਆਉਣ ਨੇਸਤ, ਲੇਕ ਓਰਾ ਓਨ ਮਾਰਾ ਓਨ ਨੇਸਤ। ਇਹ ਨਾ ਸਮਝ ਕੇ ਮੈਂ ਬੁੱਢਿਆ ਹੋ ਕੇ ਮਰਨਾ। ਬੁੱਢੜਾ ਬਾਬਾ ਬਾਜ਼ਾਰ ਜਾ ਰਿਹਾ ਅਤੇ ਕੋਲੋਂ ਕੋਈ ਨੌਜਵਾਨ ਲੜਕੇ ਗੁਜ਼ਰੇ, ਹੁਣ ਆਪ ਵਿੱਚ ਗੱਲ ਕਰਦੇ ਜਾਵਣ ਵੀ ਡੀਗਰ ਤਾਂ ਹੁਣ ਕੱਲਾ ਹੋਣ ਨੂੰ ਫਿਰਦੀ। ਬਾਬਾ ਮਰਨ ਦੇ ਨੇੜੇ, ਬਾਬਾ ਸਮਝ ਗਿਆ। ਬਾਬੇ ਆਖੇ ਪੁੱਤਰ ਮੈਂ ਆਪਣੀ ਜ਼ਿੰਦਗੀ ਵਿੱਚ ਫਜਰ ਵੀ ਕੱਲਾ ਹੁੰਦੀ ਵੇਖੀ। ਇੱਧਰ ਖਿਆਲ ਰੱਖੋਗੇ ਤਾਂ ਬਚ ਜਾਓ, ਮੌਤ ਨੂੰ ਇੱਕ ਗੜੀ ਯਾਦ ਰੱਖਣੀ, ਕਈਆਂ ਸਾਲਾਂ ਦੀ ਇਬਾਦਤ ਨਾਲੋਂ ਅਫਜ਼ਲ। ਕਿਉਂ, ਜਿਸ ਵੇਲੇ ਮੌਤ ਯਾਦ ਹੋਵੇ ਨਾ ਤਾਂ ਬੰਦਾ ਗੁਨਾਹ ਨਹੀਂ ਕਰਦਾ। ਕਿਸੇ ਨੂੰ ਡਾਕਟਰ ਆਖ ਦੇਵੇ ਤੂੰ 3 ਮਹੀਨਿਆਂ ਨੂੰ ਮਰ ਜਾਣਾ, ਫਿਰ ਗੁਨਾਹ ਕਰੋਗੇ? ਖਾਣਾ ਵੀ ਛੱਡ ਦੇਵੇਂਗਾ ਤੂੰ, ਇਹ ਤਾਂ ਬੰਦਾ ਪਿਆ ਹੁੰਦਾ ਨਾ, ਬਦਲ ਨਹੀਂ ਸਕਦਾ ਕਲਾਮ।
ਅੱਲਾਹ ਤਾਂ 3 ਮਹੀਨੇ ਦਾ ਟਾਈਮ ਕੋਈ ਨਹੀਂ ਦਿੱਤਾ, ਉਹਦਾ ਖੌਫ ਕੋਈ ਨਹੀਂ, ਉਹਨੇ ਤਾਂ ਇਹ ਆਖਿਆ ਤੂੰ ਮਰ ਜਾਣਾ। ਅੱਲਾਹ ਕਿਉਂ ਨਹੀਂ ਦੱਸਿਆ ਮੁੜ ਸ਼ਾਦੀਆਂ ਕਿਸੇ ਨਾਲ ਕਰਾਉਣੀਆਂ, ਕਿਸੇ ਨੂੰ ਰਿਸ਼ਤਾ ਨਾ ਮਿਲਣਾ, ਤੂੰ ਆਪ ਵੀ ਸ਼ਾਦੀ ਕੋਈ ਨਾ ਹੀ ਕਰਾਉਣੀ। ਤੈਨੂੰ ਜੇ ਪਤਾ ਲੱਗ ਜਾਂਦਾ ਮੇਰੀ ਜ਼ਿੰਦਗੀ ਸਿਰਫ 3 ਮਹੀਨੇ, ਤੂੰ ਸ਼ਾਦੀ ਕਰਿਆ, ਬੱਚੇ ਪਿੱਛੇ ਰੋਂਦੇ ਰਹਿਣਗੇ, ਬੀਵੀ ਖੱਜਲ ਹੁੰਦੀ ਰਹੇਗੀ। ਖੁਦਾ ਨੇ ਕਿਤਨਾ ਅੱਛਾ ਇੰਤਜ਼ਾਮ ਕੀਤਾ, ਇਹ ਦੱਸਿਆ ਤੂੰ ਮਰ ਜਾਣਾ ਹੈ, ਇਹ ਨਹੀਂ ਦੱਸਿਆ ਕਦੋਂ ਮਰਨਾ। ਜੇ ਡਾਕਟਰ ਦੱਸ ਦਿੰਦੇ ਨੇ ਤਾਂ ਉਦੋਂ ਤਾਂ ਗੁਨਾਹ ਵੀ ਛੱਡ ਦਿੰਦੇ, ਖਾਣਾ ਵੀ ਛੱਡ ਦਿੰਦੇ। ਦੋਸਤੋ, ਜਿਤਨਾ ਹੋ ਸਕੇ ਗੁਨਾਹ ਤੋਂ ਬਚੋ। ਨੇਕੀ ਨੂੰ ਕਰ ਸਕਦਾ ਤਾਂ ਨਾ ਕਰ, ਪਰ ਗੁਨਾਹ ਨਾ ਕਰ। ਗੁਨਾਹ ਛੱਡਣੇ ਹੋਣ ਤਾਂ ਕੀ ਕੀਤਾ ਜਾਵੇ, ਐਵੇਂ ਕਰ ਲਵੇਗਾ ਤਾਂ ਗੁਨਾਹ ਛੁੱਟ ਜਾਵਣ, ਕੁਰਾਨ ਹਿਫਜ਼ ਕਰ ਲਵੇਗਾ ਤਾਂ ਗੁਨਾਹ ਛੁੱਟ ਜਾਵਣ, ਦੌਰਾ ਹਦੀਸ ਕਰ ਲਵੇਗਾ ਤਾਂ ਗੁਨਾਹ ਛੁੱਟ ਜਾਵਣ। ਨਹੀਂ, ਜੇ ਗੁਨਾਹ ਛੱਡਣੇ ਨੇ ਨਾ ਤਾਂ ਉਹਨਾਂ ਬੰਦਿਆਂ ਕੋਲ ਬੈਠਾ ਕਰ ਜਿੰਨਾ ਗੁਨਾਹ ਛੱਡੇ ਹੋ। ਜਿਹੜਾ ਕੰਮ ਸਿੱਖਣਾ ਹੁੰਦਾ ਹੈ ਦਸਤਾਨਿਆਂ ਦਾ ਸਿੱਖਣਾ ਹੈ, ਫਿਰ ਸਰਜੀਕਲ ਵਾਲੇ ਕੋਲ ਜਾਂਦੇ ਹੋ। ਇੰਜੀ ਸਾਹਿਬ, ਜੇ ਗੁਨਾਹ ਛੱਡਣੇ ਨੇ ਨਾ ਬਾਈ, ਮੌਲਵੀ ਵੀ ਵੇਖ ਲਓ, ਆਲਮ ਵੀ ਵੇਖ ਲਓ, ਮਿਨਿਸਟਰ ਵੀ ਵੇਖ ਲਓ, ਅਤੇ ਫਿਰ ਵੇਖੋ ਕਿੰਨਾ ਛੱਡੇ ਹੋ। ਬਰਿਸਟਰ ਨਹੀਂ ਛੱਡ ਸਕੇ, ਆਲਮ ਨਹੀਂ ਛੱਡ ਸਕੇ, ਉਹਨਾਂ ਕੋਲ ਭਾਵਾਂ ਦੀ ਲੋੜ ਕੋਈ ਨਹੀਂ। ਉਹਨਾਂ ਕੋਲ ਪਾਓ ਜਿੰਨਾ ਗੁਨਾਹ ਛੱਡੇ ਹੋ। ਉਹ ਇਸ ਇਲਮ ਨਾਲ ਨਹੀਂ ਛੁੱਟਦੇ। ਆ ਜਿਹੜਾ ਜ਼ਾਰਾ ਇਲਮ ਹੈ ਨਾ, ਇਹਦੇ ਨਾਲ ਨਹੀਂ ਛੁੱਟਦੇ। ਮੇਰੇ ਆਕਾ ਨੇ ਫਰਮਾਇਆ, ਜੋ ਕੁਛ ਮੇਰੇ ਸੀਨੇ ਮੇਂ ਥਾ ਮੈਨੇ ਅਬਾ ਬਕਰ ਸਦੀਕ ਕੇ ਸੀਨੇ ਮੇਂ ਡਾਲ। ਉਹ ਇਲਮ ਸੀਨਾ ਬਸੀਨਾ ਹੁੰਦਾ। ਮੌਲਾਨਾ ਰੂਹ ਫਰਮਾਉਂਦੇ ਨੇ, ਸਦ ਕਿਤਾਬੋ ਸਦ ਵਰਕ ਦਰ ਨਾਰ ਕੁੰਨ, ਰੂਹੇ ਦਿਲ ਰਾਜਾਨ ਬੇ ਦਿਲਦਾਰ ਕੁੰਨ। ਕਿਤਾਬਾਂ ਨੂੰ ਸਾੜੋ, ਅੱਗ ਲਾ ਦਿਓ, ਕਿਸੇ ਅੱਲਾਹ ਦੇ ਬੰਦੇ ਨੂੰ ਦਿਲ ਦੇ ਛੱਡੋ, ਉਹ ਸਾਰੇ ਇਲਮ ਭਰ ਦੇਵੇ ਗੰਦੇ ਵਿੱਚ। ਨਿਜ਼ਾਰਾ ਇਲਮ ਸਾਰਿਆਂ ਫਿਰਕਿਆਂ ਕੋਲ ਹੈ, ਇਹ ਸਿਰਫ ਦੱਸ ਸਕਦਾ ਹੈ ਇਹ ਗੁਨਾਹ ਹੈ, ਇਹ ਸਵਾਬ ਹੈ, ਆਏ ਗੁਨਾ ਆ ਨੇਕੀ ਹੈ, ਅਬਦੀ ਅਮਲ ਨਹੀਂ ਕਰਾ ਸਕਦਾ। ਸੀਨੇ ਵਾਲੇ ਇਲਮ ਵਿੱਚ ਤਾਕਤ ਖੁਦਾ ਰੱਖੇ। ਇਹਨੂੰ ਸੱਦੇ ਨੇ ਇਲਮ ਲਦੁੰਨੀ, ਇਹ ਸੀਨਾ ਬਸੀਨਾ ਹੁੰਦਾ, ਕਿਤਾਬਾਂ ਵਿੱਚ ਨਹੀਂ ਹੁੰਦਾ। ਕਿਤਾਬਾਂ ਵਾਲਾ ਇਲਮ ਆ, ਕਈ ਵਾਰ ਤੁਸੀਂ ਸੁਣਿਆ ਉਸਦੇ, ਇੱਕ ਅਨਪੜ੍ਹ ਬੰਦਾ ਉਹ ਆਉਂਦਾ, ਜੀ ਮੈਂ ਤਾਂ ਅੰਨਾ। ਕਿਵੇਂ ਅੰਨਾ? ਮੈਂ ਜੀ ਪੜ੍ਹਿਆ ਹੀ ਕੋਈ ਨਹੀਂ। ਅੰਨਾ ਉਹਨੂੰ ਆਉਂਦੇ ਨੇ ਜਿਹਦੀਆਂ ਦੋਵੇਂ ਅੱਖੀਂ ਨਾ ਹੋਣ, ਅਤੇ ਜਿਹਦੀ ਇੱਕ ਅੱਖ ਹੋਵੇ ਉਹਨੂੰ ਆਉਂਦੇ ਨੇ ਕਾਣਾ। ਅਨਪੜ੍ਹ ਤਾਂ ਹੋ ਗਿਆ ਅੰਨਾ, ਅਤੇ ਜਿਹਦੇ ਕੋਲ ਇੱਕ ਇਲਮ ਹੋਵੇ ਉਹ ਕਾਣਾ ਹੈ, ਬੀਨਾ ਨਹੀਂ। ਜ਼ਾਰਾ ਇਲਮ ਹੈ, ਮੇਰੇ ਆਕਾ ਨੇ ਫਰਮਾਇਆ, ਜ਼ਾਰਾ ਇਲਮ ਹੁਜਤ ਤਮਾਮ ਹੈ, ਇਲਮ ਬਾਤਨ ਇਲਮ ਨਾਫੇ। ਜ਼ਾਰਾ ਇਲਮ ਤਾਂ ਹੈ ਉਹਦੇ ਕੋਲ, ਸ਼ੈਤਾਨ ਕੋਲ ਵੀ ਜ਼ਾਰਾ ਇਲਮ ਹਾਂ, ਬਾਤਨੀ ਇਲਮ ਕੋ ਨਾ। ਮਿਰਜ਼ਾ ਕਾਦਿਆਨੀ ਕੋਲ ਜ਼ਾਰਾ ਇਲਮ ਹੈ, ਫੈਜ਼ੀ ਅਤੇ ਫਿਆਜ਼ੀ ਕੋਲ ਜ਼ਾਰਾ ਇਲਮ ਹੈ। ਇਸ ਇਲਮ ਦੀ ਇਹ ਤਾਕਤ ਹੈ, ਇਹ ਚੋਰਾਂ ਨੂੰ ਪੁੱਤ ਬਣਾ ਦਿੰਦਾ, ਇਹ ਕੰਜਰੀਆਂ ਨੂੰ ਵਲੀ ਬਣਾ ਦਿੰਦਾ। ਇਹ ਜਿਹੜਾ ਬੰਦਾ ਆਉਂਦਾ ਮੇਰੇ ਕੋਲ ਗੁਨਾਹ ਨਹੀਂ ਛੁੱਟਦੇ, ਜਿਹੜਾ ਅਸੀਂ ਵਜ਼ੀਫਾ ਦੱਸਦੇ ਹਾਂ ਯਾਰ ਕਰ ਕਿਤੇ ਵੀ, ਹੁਣ ਗੁੜ ਮੈਂ ਦੇ ਜਾਂਦਾ, ਮੂੰਹ ਮਿੱਠਾ ਤਾਂ ਹੀ ਹੋਣਾ ਜੇ ਖਾਵੇਂਗਾ ਤਾਂ। ਜੀ ਮੈਂ ਅੱਗੇ ਵੀ ਗੁੜ ਲਿਆ, ਅੱਗੇ ਵੀ ਤੋੜਾ ਭਰਿਆ ਆ ਮੇਰੇ ਕੋਲ, ਤਾਂ ਤੋੜਾ ਭਰਿਆ ਤਾਂ ਮੂੰਹ ਮਿੱਠਾ ਥੋੜ੍ਹਾ ਹੋ ਜਾਣਾ, ਖਾਵੇਂਗਾ ਤਾਂ ਮੂੰਹ ਮਿੱਠਾ। ਇੱਥੇ ਖੱਬੇ ਪਾਸੇ ਲਤੀਫਾ ਕਲਬ ਹੁੰਦਾ ਜਿਹਨੂੰ ਅਸੀਂ ਦਿਲ ਆਖਦੇ,
ਇਹ ਆਪਣੇ ਦਿਲ 'ਚ ਪੜਿਆ ਕਰ। ਮੁਰੀਦ ਜਿੱਥੇ ਹੋ ਬਿਸ਼ੱਕ ਉੱਥੇ ਰਹੋ। ਇੱਧਰ ਇਹ ਨਹੀਂ ਕਿ ਤੂੰ ਮੁਰੀਦ ਹੋਵੇਂਗਾ ਤਾਂ ਅੱਲਾਹ ਦੇ ਫਜ਼ਲੋ ਕਰਮ ਨਾਲ ਮੈਂ ਆਪਣੇ ਪੀਰ ਕੋ ਮੰਗਣਾ, ਮੁਰੀਦਾਂ ਕੋਲ ਮੈਂ ਕੀ ਮੰਗਣਾ। ਉਹ ਤਾਂ ਵਿਚਾਰੇ ਹੁੰਦੇ ਨੇ ਤਾਂ ਵੀ ਅਸੀਂ ਅੱਗੇ ਗਰੀਬ ਹਾਂ ਪਰੇਸ਼ਾਨ ਹੈ, ਤਾਂ ਜੇ ਇੱਕ ਮੁਸੀਬਤ ਪੀਰ ਵਾਲੀ ਵੀ ਪੈ ਗਈ ਨਾ, ਹਾੜੀ ਸੋਹਣੀ ਪੀਰ ਵੀ ਆ ਗਿਆ, ਉਹਨੂੰ ਤਾਂ ਲੋਕ ਗੱਲਾਂ ਕਰਨਗੇ ਚੰਗਾ ਪੀਰ ਫਸਿਆ। ਪੀਰ ਦੀ ਬੱਚੀ ਜਵਾਨ ਹੈ, ਮੁਰੀਦ ਦੀ ਪੀਰ ਕੋਲੋਂ ਕਿਉਂ ਨਹੀਂ ਦਿੰਦਾ? ਮਨਾ ਮੇਰੇ ਆਕਾ ਕੋਲੋਂ ਨਾ ਦਿੰਦੇ ਹੁੰਦੇ, ਗੌਸ ਪਾਕ ਪੀਰਾਂ ਨੇ ਪੀਰ ਕੋਲੋਂ ਨਾ ਦਿੰਦੇ ਹੁੰਦੇ। ਮੇਰਾ ਪੀਰ ਸੱਜਣ ਸਾਈਂ ਉਹ ਨਹੀਂ ਕੋਲੋਂ ਦਿੰਦਾ। ਕਿਤਨੇ ਮੁਰੀਦ ਇੱਥੇ ਬੈਠੇ ਨੇ ਜਿਹੜੇ ਦੱਸਣਗੇ ਤੁਹਾਨੂੰ ਕਿ ਕਈਆਂ ਨੂੰ ਪੈਸੇ ਦਿੱਤੇ, ਕਈਆਂ ਨੂੰ ਕੱਪੜੇ ਦਿੱਤੇ, ਅਤੇ ਨਾਲ ਫਰਮਾਉਂਦੇ ਨੇ ਮੇਰਾ ਜੀ ਨਹੀਂ ਚਾਹਤਾ ਕਿ ਤੁਮ ਚਲੇ ਜਾਓ, ਜੀ ਚਾਹਤਾ ਹੈ ਇਰਦ ਗਿਰਦ ਆਪ ਕੇ ਜ਼ੰਜੀਰ ਲਗਾ ਦੂੰ, ਇੱਧਰ ਹੀ ਬੈਠੇ ਰਹੋ, ਰੋਟੀ ਕੱਪੜਾ ਆਪਕੋ ਮਿਲੇਗਾ। ਇੰਝ ਕੋਈ ਪੀਰਾਂ ਦਾ ਆਪਣੇ ਤਾਂ ਵੇਖ ਲਓ, ਸਾਡੇ ਕੋਈ ਪ੍ਰਾਹੁਣਾ ਆਵੇ ਤਾਂ ਵਾਲਾ ਵਾਲਾ ਨਾ ਪੁੱਛਣੇ ਆ ਨਾ ਕਦੋਂ ਜਾਣਾ। ਸਾਡਾ ਪੀਰਾਂ ਦਾ ਨਹੀਂ, ਨਾ ਜਾ, ਮੇਰਾ ਜੀ ਨਹੀਂ ਚਾਹਤਾ ਤੁਮ ਜਾਓ। ਇਹ ਜ਼ਿਕਰ ਕਰਿਆ ਕਰੋ, ਨਮਾਜ਼ 5 ਵਕਤ ਪੜ੍ਹੀ ਕਰੋ, ਫਿਤਰਾਨਾ ਅੱਜ ਤੂੰ ਪੁੱਛ ਲਓ ਅਤੇ ਪੈਰ ਪਹਿਲਾਂ ਕਿਹੜਾ ਕਰਦਾ, ਜ਼ਿਆਦਾ ਕਿੱਥੇ ਲੱਗੇਗਾ ਆਪਣੇ ਬਿਰਾਦਰੀ ਦੇ ਗਰੀਬਾਂ ਨੂੰ ਜਿਹੜੇ ਤੇਰੇ ਕਰੀਬੀ ਰਿਸ਼ਤੇਦਾਰ। ਵੇਖੋ ਇਹ ਕਿਤਨਾ ਸਵਾਬ ਖੱਟਦਾ ਬੰਦਾ। ਅੱਛਾ ਇਹ ਕਲਮੇ ਪੜ੍ਹ, ਇਹ ਕਲਮੇ ਤਾਂ ਪੜ੍ਹਾਈ ਦੇ ਨੇ, ਬੈਤ ਧੱਕੇ ਨਾਲ ਨਹੀਂ ਹੁੰਦੀ। ਕੋਈ ਬੰਦਾ ਕਲਮੇ ਹੀ ਨਾ ਪੜ੍ਹੇ, ਸਵਾਬ ਤੋਂ ਮਰੂਮ ਰਹੇ। ਮੈਂ ਪਿਆ ਨਾ ਤਾਂ ਇਹ ਨੈੱਟ ਚੱਲਦਾ ਰਹੇ, ਕਿਸੇ ਦੇ ਹੱਥਾਂ 'ਚ ਵਿਆਹ ਦੇ ਲਓ ਨਾ। ਤੁਹਾਡਾ ਇਰਾਦਾ ਨਾ ਹੋਵੇ ਮੁਰੀਦ ਹੋਣ ਦਾ ਤਾਂ ਮੁਰੀਦ ਨਹੀਂ ਹੋਵੋਗੇ, ਅਤੇ ਜੇ ਪਿੱਛੇ ਬੈਠੇ ਵੀ ਕਲਮੇ ਪੜ੍ਹੋ ਇਰਾਦੇ ਨਾਲ, ਅਸੀਂ ਬੈਤ ਕਰਦੇ ਪਏ ਤਾਂ ਬੈਤ ਹੋ ਜਾਵੇ। ਮੈਂ ਹੁਣ ਕਲਮੇ ਪੜ੍ਹਾਊਂਗਾ, ਜਿੰਨਾ ਮੁਰੀਦ ਹੋਣਾ ਹੈ ਉਹ ਇਰਾਦਾ ਕਰ ਲੈਣਾ, ਜਿੰਨਾ ਮੁਰੀਦ ਨਹੀਂ ਹੋਣਾ ਵੈਸੇ ਸਵਾਬ ਵਾਸਤੇ ਪੜ੍ਹ। ਮੁਰੀਦ ਹੋਣ ਵਾਲਿਆਂ ਵਾਸਤੇ ਜ਼ਰੂਰੀ ਹੈ ਕਿ ਉਹ ਇਰਾਦਾ ਕਰਨ, ਅਸੀਂ ਬੈਤ ਫਿਕਰ। ਆਓ ਬਿੱਲਾ ਮਿਨ ਸ਼ੈਤਾਨ ਰਜੀਮ, ਬਿਸਮਿਲ੍ਲਾ ਰਹਿਮਾਨ ਰਹੀਮ, ਆਮਨਤੁ ਬਿੱਲਾਹਿ ਵਮਲਾਇਕਾਤਿਹਿ ਵਕੁਤੁਬਿਹਿ ਵਰੁਸੁਲਿਹਿ ਵਲਯੌਮਿਲ ਆਖਿਰਿ ਵਲਕਦਰਿ ਖੈਰਿਹਿ ਵਸ਼ਰਿਹਿ ਮਿਨੱਲਾਹਿ ਤਾਲਾ ਵਲਬਾਸਿ ਬਾਦਲ ਮੌਤ ਅਸ਼ਹਾਦੁ ਅੱਲਾ ਇਲਾਹਾ ਇਲਾਹੁ ਵਹਦਹੁ ਲਾ ਸ਼ਰੀਕ ਲਹੁ ਵਅਸ਼ਹਾਦੁ ਅੰਨਾ ਮੁਹੰਮਦਨ ਅਬਦੁਹੁ ਵਰਸੂਲੁਹ। ਅਸਤਗਫਿਰੁਲਾਹ ਤਾਲਾ ਰੱਬੀ ਮਿਨ ਕੁੱਲੇ ਜ਼ੰਬਿਨ ਵਾਤੂਬੁ ਇਲੈ। ਦੁਆ ਮੰਗੋ ਅੱਲਾਹ ਤਾਲਾ ਦੀਨ ਦੁਨੀਆ ਦੀਆਂ ਮੁਸ਼ਕਲਾਂ ਆਸਾਨ ਕਰੇ, ਪਰੇਸ਼ਾਨੀਆਂ ਦੂਰ ਫਰਮਾਵੇ, ਕਾਰੋਬਾਰ 'ਚ ਬਰਕਤ ਹੋਵੇ, ਦੀਨ ਦਾ ਸ਼ੌਕ ਹੋਵੇ। ਮੇਰਾ ਇੱਥੇ ਲਤੀਫਾ ਕਲਬ ਹੁੰਦਾ ਖੱਬੇ ਪਾਸੇ ਪਸਲੀਆਂ, ਜਿਹਨੂੰ ਆਪਾਂ ਦਿਲ ਆਖਦੇ। ਇਹ ਜਿਹੜੇ ਮੁਰੀਦ ਹੋਏ ਉਹ ਭੈੜਾ ਸਬਕ, ਜਿਹੜੇ ਮੁਰੀਦ ਨਹੀਂ ਹੋਏ ਉਹ ਮੇਰੇ ਲੋ ਭੈੜਾ ਵੀ ਅਤੇ ਆਖਰੀ ਵੀ। ਕਰਨ ਦਾ ਤਰੀਕਾ ਇੱਕੋ ਹੀ, ਉਂਗਲ ਵੀ ਨਹੀਂ ਰੱਖਣੀ, ਉੱਚਾ ਵੀ ਨਹੀਂ ਬੋਲਣਾ, ਆਪਣੇ ਦਿਲ 'ਚ ਪੜ੍ਹਨਾ ਅੱਲਾਹ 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 ਅੱਲਾਹ। ਕਿਵੇਂ ਕਿਵੇਂ ਜਿਵੇਂ ਪਿਆਸ ਲੱਗੀ ਹੋਵੇ ਤਾਂ ਬੰਦਾ ਜ਼ਬਾਨ ਨਾਲ ਪਾਣੀ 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 ਨਹੀਂ ਆਖਦਾ, ਲੇਕਿਨ ਖਿਆਲ ਪਾਣੀ ਵਾਲੇ ਹੁੰਦਾ। ਇਸੇ ਤਰ੍ਹਾਂ ਆਪਣੇ ਖਿਆਲ ਵਿੱਚ ਇਹ ਹਰ ਵਕਤ ਕੋਸ਼ਿਸ਼ ਕਰੋ ਕਿ ਅਸੀਂ ਪੜ੍ਹਦੇ ਰਹੀਏ ਅੱਲਾਹ ਅੱਲਾਹ ਅੱਲਾਹ।
ذکر آماں رب ود ذکر زبان ذکر خاصاں بادشاہ دس دل بے گماں. عام لوکاں دا ذکر زبان دا ذکر جڑے اللہ دے خاص بندے نے وہ دل دا ذکر کرتے ہیں. میرے پیر سونا سائیں رحمت اللہ علیہ فرماندے ہیں جڑا مرید ہو کے پہلے دن ہی ذکر سکھدا ہے خدا دی ذات اس دا نام ولیاں دی لسٹ وچ لکھ لیندا ہے. طالب مولا روح اس پاسے آنا ہے, طالب عقبا بھی نہیں آنا, طالب دنیا تو کسے پاسے دیا بھی نہیں, اس پاسے صرف طالب مولا روح آؤں. تو خوش نصیب ہو جنہیں بیعت کیتی ہے جڑے اگے مرید ہوئے نے انہوں نے پوچھ لو بھی تھوڑے کو ہاڑی سونے کی لیندا ہے, منتھلی کی لیندا ہے, یہ اتنا کیوں زور دیندا ہے. دوستو اللہ دے فضل و کرم نے میں تو پیر ہی وہ پکڑیا ہے جس مینو کمی چھڈی کو نہیں. نبی کریم فرماندے نے مومن وہ ہوندا ہے جیڑی چیز اپنے واسطے پسند کرے وہ دویاں بھائیاں واسطے بھی پسند کرے. میں تو پسند کرنا کہ میرے پیر دے مرید ہو جاؤ, کوئی فکر نہیں ہوے گا ہاڑی سونی دا. مرید دی شادی ہوئی تے پیر آ گیا, مرید دے گھر بچہ ہویا تے پیر آ گیا, یہ تو خسریاں دا کام ہے پیراں دا تے نہیں. کتنیاں بچیاں دی شادی میرا پیر اپنے خرچے تے کرا چ, کتنے غریباں نوں حج تے لے جاندا, انہاں دے دربار تے گلا نہیں بنیا آیا بے چلو اسی منگاں گے تے نہیں تے مرید تے پا جا سن, بلکہ پیچھے جیا لوگ مزار تے پیسے رکھن لگ. آپ نے اتھے لکھ کے لا دیتا بھئی تمہاری ہماری دوستی خدا کے لیے, اے پیسے ادھر دیتے کرو جتھے تسی رم دے اتھے غریب کوئی نہیں اتھے دیتے کرو. ایڈا سخی پیر ایڈا غنی پیر جی کوئی ہور ہے اندا مینو دسو میں اندا بھی ایویں دساں کراں گا. چنگے ڈاکٹر دا پتہ دسنا ثواب, چنگے پیر دا پتہ دسنا ثواب. ای گل کسے بندے سنی تے اس مینوں فون کیتا, آخر جی تساں آخیا ہے کہ ہور بھی کوئی پیر چنگا ہے تے او دسو میں اندا بھی ذکر کراں گا. میں آخیا بالکل میں کراں گا, چنگیاں پیران کو تو لوگوں دسنا چاہیے. ہزاروں رازن پھرتے ہیں لباسے خزر, کئی ڈاکو لگے ہوتے ہیں شیران کی بیماریاں گدڑ پہ کھاندے ہیں, دسنا چاہیے. اس آخر جی فلانا پی ماں نے آخیا بھی تو ایمانداری نہ دسی کدی وہ با جماعت نماز پڑھتے ویکھے, تو ان کا مرید ہے تو میں انہوں جاننا کیوں جہی گل میں پوچھا چپ. میں کہا جی میں اندھی تعریف کراں گا تو میں کی جواب دوں, میں اپنے پیر کی تعریف کرنا, پورے پنڈ چ بندہ با جماعت نماز پڑھ دینا, دس سال کا بچی بچہ اتنے تہجد نہیں چھڑتا, پورے پنڈ چ ہکا سگریٹ کوئی نہیں پیندا. دوستو میں کہہ سکنا نا ہوں کوئی بھی نو آکھے میرے پیر کی تعریف کر, ہاں چنگا ہے یہ سفت ہیں تو مینو کوئی قباحت نہیں. کئی لوگ تو بچن گے نا, پیر ایمان بچاؤں گا ہے. دسو کوئی ہے تو دسو, میں بھی دساں کراں گا تسی بھی دسو, جی نہیں تو مڑ میرے پیر دا پتہ دسیا کرو. ضلع نوشیرو فیروز تحصیل کنڈیارا بستی دا نام الہباد شریف, میرا پیر اتنے رہدا ہوں سچی تو پوچھو نا تو سارے نال ہی رہدا ہے, اگے سنتے ہوں تو ہوں جی ابھی کہہ سکنے ہیں سارے نال آ سائنس والوں کا بھلا ہوے جنا ٹریکر کٹ سکے. حضرت سلطان باؤ تو کتنا عرصہ پہلے دسیا سو کوہاں تے مرشد وسے وچ نظر دے رکھے ہو, ادھر ٹریکر بنے کوئی نہ,
ਅਤੇ ਹਜ਼ਰਤ ਉਮਰ ਨੇ ਇਸ ਤੋਂ ਪਹਿਲੇ ਵੀ ਦੱਸ ਲਿਆ ਵੀ ਪੀਰ ਵੇਖ ਲੈਂਦਾ ਸਾਰੀਆਂ ਜਿੱਥੇ ਵੀ ਹੋ ਦੋਸਤ, ਇਹ ਵਜ੍ਹਾ ਪੀਰ ਪਕੜੋ ਨਾ। ਜਿਹੜੇ ਪੀਰਾਂ ਨੂੰ ਬਦਨਾਮ ਕਰਦੇ ਨੇ ਉਹ ਪਕੜਿਆ, ਅਤੇ ਮੁੜ ਇਹ ਸਾਰੇ ਮੀਡੀਆ ਵਾਲੇ ਤਾਂ ਖਰਾਬ ਨਹੀਂ, ਸਾਡੀ ਫੌਜ ਬਹੁਤ ਅੱਛੀ, ਸਾਡੀ ਪੁਲਿਸ ਬਹੁਤ ਅੱਛੀ ਹੈ। ਹੁਣ ਖਬਰਾਂ ਹੀ ਗਲਤ ਜਾਣ। ਇੱਕ ਬੰਦਾ ਪੁਲਿਸ ਦੀ ਵਰਦੀ ਪਾ ਕੇ ਲੁੱਟ ਲੈਂਦਾ, ਉਹਦੇ 'ਤੇ ਨਿਸ਼ਾਨਦੇਹੀ ਕਰੋ ਅਤੇ ਸਾਰੀ ਪੁਲਿਸ ਕੋਲ ਤਾਂ ਨਾ ਬਲਦਮ ਹੋ ਜਾ। ਪੁਲਿਸ ਤਾਂ ਸਾਡੀ ਅੱਛੀ ਹੈ ਨਾ, ਅਤੇ ਜੇ ਹੁਣ ਕੋਈ ਡਾਕੂ ਪੁਲਿਸ ਦੀ ਵਰਦੀ ਪਾ ਕੇ ਲੁੱਟ ਲਵੇ, ਫਿਰ ਸਾਰੀ ਪੁਲਿਸ ਤੋਂ ਬਦਦਮ ਹੋਣਾ ਚਾਹੀਦਾ। ਅਤੇ ਜੇ ਕੋਈ ਪੀਰਾਂ ਵਾਲੀ ਵਰਦੀ ਪਾ ਕੇ ਲੁੱਟਦਾ ਬਣਦਾ ਅਤੇ ਉਹ ਉਹਨੂੰ ਟੀ ਵੀ 'ਤੇ ਵਿਖਾਇਆ ਜਾਂਦਾ, ਕਿਸੇ ਚੰਗੇ ਪੀਰ ਦੀ ਗੱਲ ਨਹੀਂ ਵਿਖਾਈ ਜਾਂਦੀ, ਇਹ ਅੱਛੀ ਬਾਤ ਨਹੀਂ। ਦੂਰ ਗਸ਼ਤੀ ਅਜ਼ ਹਜ਼ੂਰੇ ਔਲੀਆ, ਦਰ ਹਕੀਕਤ ਦੂਰ ਗਸ਼ਤੀ ਅਜ਼ ਖੁਦਾ। ਵਲੀਆਂ ਕੋਲੋਂ ਦੂਰ ਰਹਿਣਾ, ਹਕੀਕਤ 'ਚ ਖੁਦਾ ਕੋਲੋਂ ਦੂਰ ਰਹਿਣਾ। ਕੁਛ ਲੋਕ ਫੌਜ ਦੇ ਗਿਲੇ ਕਰਨ ਲੱਗ ਪੈਂਦੇ, ਉਹ ਜਿਹੜੀ ਸਾਡੀ ਹਿਫਾਜ਼ਤ ਕਰਦੀ, ਸਾਡੀ ਮੁਲਕ ਦੀ ਹਿਫਾਜ਼ਤ ਕਰਦੀ ਹੈ, ਰਾਤ ਸੌਂਦੇ ਨਹੀਂ ਬਾਰਡਰਾਂ 'ਤੇ ਰਹਿੰਦੇ, ਘਰ ਬੈਠੇ ਕੋਈ ਕਿਸੇ ਪਾਰਟੀ ਨਾਲ ਰਲ ਗਿਆ, ਕੋਈ ਕਿਸੇ ਜਿਹਦੇ ਨਾਲ ਮਰਜ਼ੀ ਰਲੋ, ਪਰ ਫੌਜ ਤਾਂ ਸਾਰੀਆਂ ਪਾਰਟੀਆਂ ਦੀ ਉਹੀ ਹੈ। ਹੁਣ ਜਿਹਦੇ ਖਿਲਾਫ ਗੱਲ ਹੋ ਗਈ ਉਹ ਖਿਲਾਫ ਹੋ ਗਿਆ, ਉਹਦੀ ਪਾਰਟੀ ਵੀ ਖਿਲਾਫ ਹੋ ਗਈ। ਇਹਨਾਂ ਚੀਜ਼ਾਂ ਨਾਲ ਕੰਮ ਅੱਛਾ ਨਹੀਂ। ਆਪਣੀ ਫੌਜ ਦੇ ਹੱਥ ਮਜ਼ਬੂਤ ਕਰੋ, ਵੇਖਦੇ ਹੋ ਰੋਜ਼ ਕੀ ਹੁੰਦਾ। ਤਾਂ ਜੇ ਸਾਨੂੰ ਫੌਜ ਬਾਰਡਰ 'ਤੇ ਜਾਣਾ ਪਵੇ ਤਾਂ ਫੌਜੀਆਂ ਨੂੰ ਪਤਾ ਲੱਗ ਜਾਵੇ ਕਿ ਸਾਡੇ ਨਾਲ ਮੁਹੱਬਤ ਰੱਖਦੇ ਹਾਂ, ਔਰ ਇਨਸ਼ਾਅੱਲਾ ਰੱਖੀ ਕਰੋ। ਹਾਂ, ਉਹ ਵੀ ਮਾਈਆਂ ਦੇ ਲਾਲ ਨੇ। ਅਤੇ ਐਵੇਂ ਹਮਲਾ ਅੱਜ ਫਿਰ ਕੋਈ 60-70 ਬੰਦਾ ਅਫਗਾਨਿਸਤਾਨ 'ਚ ਵੜ ਆਇਆ, ਅਤੇ ਅੱਗੋਂ ਸਾਡੀ ਫੌਜ ਨੇ ਫਿਰ ਉਹਨਾਂ ਨੂੰ ਪਸਪਾ ਕੀਤਾ। ਫੌਜ ਦੀ ਮੁਹੱਬਤ ਲੋਕਾਂ ਦਾ ਦਿਲਾਂ ਵਿੱਚੋਂ ਨਾ ਕੱਢੋ, ਕਿ ਸਿਆਸੀ ਲੋਕ ਵੀ ਐਵੇਂ ਫੌਜ ਨੂੰ ਨਾਲ ਘਸੀਟ ਲੈਂਦੇ ਨੇ ਆਪਣਾ ਆਪਣਾ ਮਕਸਦ ਹੱਲ ਕਰਨ ਵਾਸਤੇ ਨਾ, ਅਤੇ ਉਹ ਫੌਜ ਨੂੰ ਵਿੱਚ ਘਸੀਟਦੇ ਨੇ। ਫੌਜ ਸਾਡੀ ਸਾਰਿਆਂ ਦੀ ਹੈ, ਸਾਨੂੰ ਸਾਰਿਆਂ ਨੂੰ ਚਾਹੀਦਾ ਉਹਦੇ ਹੱਕ 'ਚ ਬੋਲਣਾ, ਉਹਨਾਂ ਦੇ ਖਿਲਾਫ ਗੱਲਾਂ ਨਾ ਕਰੋ। ਮੁਹੱਬਤ ਘੱਟ ਜਾਵੇਗੀ। ਇਹ ਸਿਆਸੀ ਲੋਕ ਤਾਂ ਆਪਣੇ ਆਪਣੇ ਮੁਫਾਦ ਵਾਸਤੇ ਨੇ, ਉਹ ਮੁਲਕ ਦੇ ਮੁਫਾਦ ਵਾਸਤੇ ਲੜਦੇ ਨੇ। ਅੱਲਾ ਦੀ ਜ਼ਾਤ ਜੋ ਵੀ ਸਾਡੀਆਂ ਗਲਤੀਆਂ ਖਾਮੀਆਂ ਨੇ ਦੂਰ ਕਰੇ। ਰੋਇਆਂ ਦਾ ਮਹੀਨਾ ਆਉਂਦਾ ਪਿਆ, ਅਤੇ ਅਸੀਂ ਨਕਲ ਹੀ ਕਰ ਲਈਏ ਕਿ ਆਉਣ ਦੀ ਖੁਸ਼ੀ ਕਰੀਏ। ਮੇਰੇ ਆਕਾ ਨੇ ਫਰਮਾਇਆ, ਮੋਮਨ ਉਹ ਹੈ ਰੋਜ਼ਿਆਂ ਦੇ ਆਉਣ 'ਤੇ ਉਹ ਖੁਸ਼ੀ ਕਰਦਾ, ਅਤੇ ਜਾਵਣ 'ਤੇ ਉਹਨੂੰ ਦੁੱਖ ਲੱਗਦਾ। ਵਮਾ ਲੈਨਾ ਇਲਲ ਬਲਾਗੁਲ ਮੁਬੀਨ।